एक पहाड़ बाबा मर्दाना वाल आ रहा है। बाबा मर्दाना जी नीचे बैठे ने, देख रहे अभी पहाड़ उस हंकारी बलिकंदारी ने सटता। बाबा मर्दाना जी बैठे ने, अंदर विश्वास है कि बाबा नानक ने मैनु एक शब्द दिता, जब तक इस शब्द मेरे को मेरा पहाड़ कुछ नहीं बिगाड़ सकता। तो गुरु प्यारे हो हाथ जोड़ के बाबा मर्दाना जी आते हुए पहाड़ नू वेखते ने, आ जा भाई मैनु पता तू मेरा कख नहीं कर सकता। मुक्त जपते ने की जपते ने, वाहेगुरु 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 वाहेगुरु। गुरु प्यारे जदों अखा खुल गया पहाड़ कुछ दूरी ते खड़ा, बाबे नानक ने हाथ दे के रोकता, पहाड़ तेरी की मजाल है, तू मेरे सिख नू आके को नुकसान पहुंचा दे, तेरी की मजाल। वो पहाड़ अज भी उत्थे ही खड़ा, गुरु प्यारे गुरुद्वारा पंजा साहब जाके दर्शन कर लो, उत्थे ही खड़ा, उहदी कोई मजाल नहीं। बड़े अंग्रेज लोगों ने आके बड़ा उत्ते तहकीकात की, इन्नी स्लोप दे उत्ते फ्लैट इट ना खड़े, ये गोल पहाड़ कितना खड़ा भाई है। अखीर उन्होंने जिहड़ा रिजल्ट कढ़िया वो ये कढ़िया, जिथे आके साडा विज्ञान फेल, दुनिया की हर टेक्नोलॉजी फेल, उत्थे आके बाबा नानक की ताकत शुरू होती है। बाबा नानक चाहे तो कुछ भी कर सकते हैं गुरु प्यारे। तो बाबा नानक ने वलीकंधारी नूं हंकार दिखाने लई नहीं सी पहाड़ रोकिया भी भाई मैं तेरे तो वड्डा ताकतवर नहीं, इस करके सानू समझाने लई ऐ प्राणी जिड्डी भी मुसीबत आ जाए कोई डर नहीं, तू बस जप। की जप? वाहेगुरु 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 वाहेगुरु। प्यारे जपिए साडे आउण वाली जिंदगी दीआं कई मुसीबतां होणगीआं जिहड़ी साडी किस्मत छोणगीआं, जदों आ शब्द गूंजण लग पिआ ना उहनां दे पैर थरकण लग पैणे। लै भई इत्थे तां खंडा खड़कदा, हुण भज लो भाई। उहनां मुसीबतां नूं भी पता है भई जरूर मरना, इत्थे आ गए होर बथेरी दुनिया तुरी फिरदी है, उत्थे चलो जेड़े विकारा च फसे होंगे उत्थे चले भाई, इत्थे तां खंडे खड़कदे अपना कोई राह नहीं, भज लैंदे ने बिलकुल प्लेन साफ पदरी जिंदगी हो जाती है, ते प्राणी आनंद नाल जपदा। आ कुछ बच्चों की आवाज आ रही भी मैं बेनती कर दिया, जरा साढ़े 500 साल पुरब मना रहे हैं, जे आप अपने बच्चों नूं समझा दिता ना कि गुरु के दरबार च किदां बैठना है, मेरे ख्याल इस तो वड्डी खुशी होर कोई नहीं है। जिन्ने मर्जी नगर कीर्तन कढ लईए आप, जिन्ने मर्जी लंगर ला लीए, जे साडे बच्चों नूं ना समझा पाए ना असीं कि गुरु के दरबार च किदां बैठना है। मेरी बेनती भैणां वल्लों एक भैण ते वीरां वल्लों एक वीर, आउण दे रस्ते ते खड़ जाओ, हर आउण जाण वाला बच्चा जे उहदा सिर नहीं ढकिया तां प्यार नाल हथ जोड़ के उहनूं कह दिओ भाई सिर ढक के आओ, ते जे कोई शोर मचा रिहा उहनूं कह दिओ भाई शोर नहीं मचाणा। कोई दो प्राणी और जिन्हां ने ड्यूटी संभाल ली गुरु प्यारे हो, बाबे नानक दे खुले गप्पे उन्होंने अज ना लै जाने। भाई साहब तां खड़े ही ने, भैण जी वल्लों बेनती भी कोई भैण भी यह ड्यूटी संभाल लो, और जिन्हें ड्यूटी संभाल ली बाबा नानक ने खुले गप्पे देने। बिल्कुल पिन ड्रॉप साइलेंस बनाई। तो गुरु प्यारे हो आओ सब पहला साहिबां दी फतह की जाइए जी, मिलके आखिए जी वाहे गुरु जी का खालसा वाहे गुरु जी की फतेह। आओ गुरु प्यारे हो, गुरु पातशाह कृपा कर, साउंड वाले वीर जी ने बड़ी सोहनी साउंड सैट करती है। आओ सारे सब तो पहला जो शब्द बाबे नानक ने दुनिया च गुंजाया उस शब्द नूं मिलके गुंजाइए कीर्तन दे रूप सारी संगत जरा, कोई रस्ता वांझी ना रहे जी, जेड़ा जपेगा समझ लो अपने आउण वालियां दुखां तकलीफां ते रबड़ चला रहा उहनूं मटे रहा है। कलम बाबे नानक ने सानूं देती याद है भाई, अपनी किस्मत जिन्ने मर्जी सुख लिख, जिन्ने मर्जी दुख भजा दे, हुण साडे उत्ते बाबे नानक दी फड़ी है कलम ते सारे जपिए जी, कोई रस्ता वांझी ना रहे जी। वाहेगुरु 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 वाहेगुरु। सारी संगत मिलके जी
ਵਾਹਿਗੁਰੂ ਵਾਹਿਗੁਰੂ ਸਾਰਾ ਦਿਨ ਜਦੋਂ ਵੀ ਸਮਾਂ ਮਿਲੇ ਜਿੰਨੇ ਵੀ ਸਵਾਸ ਲਈਏ ਸਵਾਸ ਆਵਾਂ ਮੁਕਤ ਜਪੀਏ ਵਾਹਿਗੁਰੂ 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 ਤੇ ਗੁਰੂ ਪਿਆਰਿਓ ਦੁੱਖ ਤਾਂ ਕਹੇਗਾ ਭੱਜ ਲਓ ਭਾਈ ਇੱਥੋਂ ਭੱਜ ਲਓ ਤਾਂ ਬੇਨਤੀ ਆਪਾਂ ਆਪਣੇ ਮੋਬਾਈਲ ਫੋਨ ਆਪਾਂ ਬੰਦ ਕਰ ਲਈਏ ਜਰਾ ਇੱਥੇ ਆਪਾਂ ਉਹ ਰਿੰਗਟੋਨ ਵਜਾਉਣੀ ਹੈ ਜਿਹੜੀ ਬਾਬੇ ਨਾਨਕ ਦੇ ਚਰਨਾਂ 'ਚ ਵੱਜੇ ਤੇ ਬਾਬੇ ਨਾਨਕ ਦੇ ਚਰਨਾਂ 'ਚ ਜਦੋਂ ਵੀ ਰਿੰਗਟੋਨ ਵਜਾਈਏ ਕਿਸੇ ਵੀ ਸਮੇਂ ਅੱਗੋਂ ਕਦੇ ਇਹ ਜਵਾਬ ਨਹੀਂ ਆਉਂਦਾ ਕਿ ਡਾਇਲ ਕੀਆ ਹੋਇਆ ਨੰਬਰ ਬਿਜ਼ੀ ਹੈ ਕਦੇ ਨਹੀਂ ਆਉਂਦਾ ਬਾਬੇ ਨਾਨਕ ਦੀ ਐਕਸਚੇਂਜ ਐਸੀ ਹੈ ਸਾਰੀ ਦੁਨੀਆ ਇੱਕੋ ਟਾਈਮ ਬਾਬੇ ਨਾਨਕ ਨੂੰ ਯਾਦ ਕਰਨ ਲੱਗੇ ਬਾਬਾ ਨਾਨਕ ਸਾਰਿਆਂ ਨਾਲ ਅਲੱਗ ਅਲੱਗ ਤੌਰ 'ਤੇ ਗੱਲ ਕਰ ਸਕਦੇ ਨੇ ਹਰ ਇੱਕ ਨਾਲ ਅਲੱਗ ਅਲੱਗ
ਐਡੀ ਐਕਸਚੇਂਜ ਹੈ ਬਾਬੇ ਦੀ। ਤਾਂ ਗੁਰੂ ਪਿਆਰਿਓ ਆਓ ਵੀ ਜਿਹਨੇ ਸੰਕਲਪ ਲੈ ਲਿਆ ਨਾ ਵੀ ਅੱਜ ਤੋਂ ਵਾਹਿਗੁਰੂ ਸ਼ਬਦ ਦਾ ਪੱਲਾ ਨਹੀਂ ਛੱਡਣਾ ਬਾਬੇ ਨਾਨਕ ਦੇ ਸ਼ਬਦ ਦਾ। ਬਾਈ ਵਧਾਈਆਂ ਉਹਨਾਂ ਨੂੰ 550 ਸਾਲ ਦੇ ਪੁਰਬ ਦੀਆਂ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਬਾਈ। ਤੇ ਉਹਨਾਂ ਨੇ ਅੱਜ ਤੋਂ ਜ਼ਿੰਦਗੀ ਦੇ ਵਿੱਚ ਇੱਕ ਚੀਜ਼ ਕਰ ਲੈਣੀ ਵੀ ਕਿੱਡਾ ਮਰਜ਼ੀ ਦੁੱਖ ਤਕਲੀਫ ਆਵੇ ਦੁੱਖ ਨੂੰ ਕਹਿਣਾ ਬਾਈ ਤੂੰ ਮੇਰਾ ਕੱਖ ਨਹੀਂ ਵਿਗਾੜ ਸਕਦੀ, ਤੂੰ ਮੈਨੂੰ ਡਰਾਉਣੀ, ਮੈਨੂੰ ਤੇਰੇ 'ਤੇ ਰਹਿਮ ਆਉਂਦਾ, ਦੁੱਖ ਮੈਨੂੰ ਤੇਰੇ 'ਤੇ ਰਹਿਮ ਆਉਂਦਾ। ਪਤਾ ਕਿਉਂ? ਤੂੰ ਮੇਰਾ ਕੁਛ ਵਿਗਾੜਨਾ ਹੀ ਹੈ, ਮੇਰਾ ਕੁਛ ਨਹੀਂ ਵਿਗੜ ਸਕਦਾ। ਪਤਾ ਕਿਉਂ? ਆ ਗੱਲ ਤੂੰ ਸਾਰੇ ਕਹੀਏ ਇੱਥੇ ਉੱਥੇ ਰੱਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਸਾਰੀ ਸੰਗਤ ਗੁਰੂ ਪਿਆਰੇ ਸਭ ਨੇ ਕੀਰਤਨ ਕਰਨਾ ਔਰ ਸਾਰਿਆਂ ਦੀਆਂ ਝੋਲੀਆਂ ਬਾਬਾ ਨਾਨਕ ਨੇ ਭਰਨੀਆਂ ਸਾਰੀ ਸੰਗਤ। ਇੱਥੇ ਉੱਥੇ ਰੱਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਇੱਥੇ ਉੱਥੇ ਰੱਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਇੱਥੇ ਉੱਥੇ ਰੱਖਵਾਲਾ ਰੱਖ ਵਾਲਾ ਸਤਿਗੁਰ
ਚੱਕੀ ਪੀਣ ਦੀ ਸਜ਼ਾ ਚੱਕੀਆਂ ਕਹਿੰਦੇ ਆਪੇ ਚੱਲ ਪਈਆਂ ਉਹ ਪਤਾ ਕਿਵੇਂ ਚੱਲਦੀਆਂ ਸੀ ਜਦੋਂ ਗੁੰਜਾਂ ਪੈਂਦੀਆਂ ਸੀ ਸ਼ਬਦ ਦੀਆਂ ਉਹ ਚੱਕੀਆਂ ਕੀ ਇੱਥੇ ਦੁਨੀਆਂ ਘੁੰਮਣ ਲੱਗ ਪਏ ਗੁਰੂ ਪਿਆਰਿਓ ਗੂੰਜ ਪੈਂਦੀ ਸੀ ਨਾ ਸ਼ਬਦ ਦੀ ਜਦੋਂ ਚੱਕੀਆਂ ਆਪੇ ਚੱਲਦੀਆਂ ਸੀ ਪਤਾ ਕਿਵੇਂ Group,
ਮੋਦੀ ਖਾਨੇ ਚ ਕੋਈ ਲੈਣ ਆਉਣਾ ਨਾ ਕੋਈ ਰਾਸ਼ਨ ਕਿਸੇ ਨੇ ਇੱਕ ਦੋ ਤਿੰਨ ਚਾਰ ਕਰਦੇ ਕਰਦੇ ਜਦੋਂ ਤੇਰਾਂ ਤੇਰਾਂ ਦੀ ਵਾਰੀ ਆਉਣੀ ਨਾ ਆਪਾਂ ਪੜ੍ਹਦੇ ਹਾਂ ਤੇਰਾਂ ਤੇਰਾਂ ਕਰਦੇ ਕਰਦੇ ਤੇਰਾਂ ਪਾਤਸ਼ਾਹ ਸਭ ਕੁਛ ਤੇਰਾ ਹੀ ਹੈ ਤੇਰਾਂ ਤੇਰਾਂ ਕਰਦੇ ਕਰਦੇ ਗੁਰੂ ਪਿਆਰੇ ਹੋ ਭਰ ਦੇਣੀਆਂ ਉਹ ਸਾਡੇ ਵਿੱਚ ਵੀ ਉਹ ਤੇਰਾਂ ਤੇਰਾਂ ਦਰਅਸਲ ਪਤਾ ਕੀ ਸੀ ਪਤਾ ਕੀ ਸੀ ਆਹ ਵਾਲਾ ਤੇਰਾਂ ਤੇਰਾਂ ਕਰਦੇ ਕਰਦੇ ਇਹ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਉਹ ਤੂੰ ਹੀ ਤੂੰ ਹੀ ਸਾਰੀਆਂ ਖੁਸ਼ੀਆਂ ਸਾਡੀ ਝੋਲੀ ਚ ਪਾ ਕੇ ਤਾਂ ਵੀ ਨਹੀਂ ਗੰਨੀਆਂ ਬਾਬੇ ਨਾਨਕ ਆ ਆਵਾਜ਼ਾਂ ਮੈਂ ਫਿਰ ਬੇਨਤੀ ਕਰਨਾ ਦੇਖੋ ਜੀ ਮੈਂ ਗੁਰੂ ਦਾ ਕੁੱਤਾ ਹਾਂ ਕੁੱਤੇ ਦੀ ਡਿਊਟੀ ਪਤਾ ਕੀ ਹੁੰਦੀ ਹੈ ਜੇ ਕੋਈ ਦੇਖੇ ਨਾ ਵੀ ਸਾਡੇ ਮਾਲਕ ਦੇ ਖਿਲਾਫ ਕੋਈ ਕੰਮ ਕਰ ਰਿਹਾ ਫੌਰਨ ਉਹਨਾਂ ਨੇ ਭੌਂਕਣਾ ਤੇ ਜੇ ਨਾ ਭੌਂਕੇ ਨਾ ਮਾਲਕ ਕਹਿੰਦਾ ਵੀ ਤੈਨੂੰ ਰੋਟੀਆਂ ਕਰਦੇ ਪਾਉਣੇ ਹੋਏ ਮੇਰੇ ਕਿਸੇ ਨੇ ਮੁਖਾਲਫਤ ਕੀਤੀ ਤੂੰ ਭੌਂਕਿਆ ਹੀ ਨਹੀਂ ਚਲੋ ਇਹਨੂੰ ਬਾਹਰ ਕੱਢੋ ਇਹਨੂੰ ਅਵਾਰਾ ਕੁੱਤਾ ਬਣਾ ਦੇ ਬਾਹਰ ਕੱਢੋ ਇਹਦੀ ਕੋਈ ਡਿਊਟੀ ਨਹੀਂ ਇੱਥੇ ਤੇ ਜੇ ਕੁੱਤਾ ਸਹੀ ਵੇਲੇ ਭੌਂਕੇ ਮਾਲਕ ਦੇਖਦਾ ਵੀ ਅੱਜ ਮੇਰਾ ਬੜਾ ਨੁਕਸਾਨ ਹੋ ਜਾਣਾ ਸੀ ਮੇਰਾ ਪਾਲਤੂ ਕੁੱਤਾ ਭੌਂਕ ਪਿਆ ਇਹਨੇ ਬਚਾ ਲਿਆ ਤੋ ਗੁਰੂ ਪਿਆਰਿਓ ਆਪ ਜੀ ਕਹੋਗੇ ਵੀ ਬੜੇ ਰਾਗੀ ਆਉਂਦੇ ਨੇ ਆ ਬੱਚਿਆਂ ਦੀ ਆਵਾਜ਼ ਨੂੰ ਕੋਈ ਨੀ ਕੁਛ ਕਹਿੰਦਾ ਆਪਣੇ ਚਾਰ ਸ਼ਬਦ ਪੜ੍ਹਦੇ ਸਾਰੇ ਆਪਣੇ ਉਹ ਜਾਂਦੇ ਗੁਰੂ ਪਿਆਰਿਓ ਜਿੱਦਾਂ ਬਣਨਾ ਸਹੀ ਕੁੱਤੇ ਫਿਰ ਤਾਂ ਡਿਊਟੀ ਕਰਨੀ ਪੈਣੀ ਹੈ ਤੇ ਜੇ ਗੱਲਾਂ ਮਾਰੀਆਂ ਲਫਾਫਾ ਜੇਬ ਚ ਪਾਇਆ ਲੰਗਰ ਛਕਿਆ ਮੁੜ ਕੇ ਜਾ ਕੇ ਫਰੀਦਾਬਾਦ ਸਾਡਾ ਪ੍ਰੋਗਰਾਮ ਉੱਥੇ ਜਾ ਕੇ ਸਾਹ ਲਿਆ ਉੱਥੇ ਵੀ ਇਹੀ ਡਿਊਟੀ ਉੱਥੋਂ ਚਲੇ ਅੱਗੇ ਦਿੱਲੀ ਚਲੇ ਗਏ ਦਿੱਲੀਓਂ ਬਾਅਦ ਹਿਮਾਚਲ ਪ੍ਰੋਗਰਾਮ ਉੱਥੇ ਚਲੇ ਗਏ ਹਿਮਾਚਲ ਤੋਂ ਬਾਅਦ ਲੁਧਿਆਣੇ ਪ੍ਰੋਗਰਾਮ ਉੱਥੇ ਚਲੇ ਗਏ ਜੇ ਇਹੀ ਕੰਮ ਕੀਤਾ ਗੁਰੂ ਪਿਆਰਿਓ ਫਿਰ ਅਵਾਰਾ ਕੁੱਤੇ ਬਣ ਜਾਣਗੇ ਜਿਹਨੂੰ ਹਰ ਕੋਈ ਸੋਟੀ ਮਾਰਦਾ ਭੱਜ ਓਏ ਤੇਰਾ ਕੋਈ ਕੰਮ ਨਹੀਂ ਇੱਥੇ ਬੇਟੀ ਆ ਪਿਛਲੇ ਪਾਸੋਂ ਵੀ ਜਿਹੜੀਆਂ ਆਵਾਜ਼ਾਂ ਆ ਰਹੀਆਂ ਨੇ ਜਰਾ ਬੱਚਿਆਂ ਨੂੰ ਸਮਝਾਈਏ ਆਪਾਂ ਗੁਰੂ ਦੇ ਦਰਬਾਰ ਚ ਬੈਠਣਾ ਅੱਜ ਦੇ ਬੱਚੇ ਇਹ ਕੱਲ ਦੇ ਨੌਜਵਾਨ ਪਿੰਨ ਡ੍ਰੌਪ ਸਾਇਲੈਂਸ ਗੁਰੂ ਪਿਆਰੇ ਹੋਵੇ ਕਹਿੰਦਾ ਮੁੱਲ ਧਾਰ ਵਰਖਾ ਹੁੰਦੀ ਹੁੰਦੀ ਹੈ ਜਿਹੜੇ ਸਿੱਧੇ ਕਲਾਸ ਲੈ ਕੇ ਬੈਠੇ ਹੁੰਦੇ ਨਾ ਬੜਾ ਭਰ ਲੈਂਦੇ ਨੇ ਇੱਕ ਮੇਰੇ ਵਰਗਾ ਬੇਚਾਰਾ ਪੁੱਠਾ ਕਲਾਸ ਲਈ ਖੜਾ ਯਾਰ ਦੁਨੀਆਂ ਨੂੰ ਪਤਾ ਨੀ ਕਿੱਥੋਂ ਆਈ ਮੇਰੇ ਕੋਲ ਕੁਛ ਆਉਂਦਾ ਹੀ ਨੀ ਪਿਆ ਆਵੇ ਕਿੱਥੋਂ ਤੇਰਾ ਗਲਾਸ ਪੁੱਠਾ ਉਹ ਪੁੱਠੇ ਗਲਾਸ ਦਾ ਮਤਲਬ ਕੀ ਹੈ ਇੱਥੇ ਆਪਾਂ ਰੌਲੇ ਗੋਲਿਆਂ ਚ ਧਿਆਨ ਆਪਾਂ ਝਪਟ ਗਿਆ ਨਹੀਂ ਧਿਆਨ ਗਿਆ ਬਸ ਧਿਆਨ ਦੀ ਸਾਰੀ ਗੱਲ ਹੈ ਜਿੱਥੇ ਮਨ ਨਹੀਂ ਟਿਕਿਆ ਗਲਾਸ ਪੁੱਠਾ ਕੁਛ ਨੀ ਬੱਲੇ ਜੇ ਔਰ ਪੁੱਠੇ ਗਲਾਸ ਜਿਹੜਾ ਮਾੜਾ ਮੋਟਾ ਆਇਆ ਸੀ ਉਹ ਵੀ ਗਿਆ ਫਿਰ ਕਹਾਂਗੇ ਯਾਰ ਦੁਨੀਆਂ ਪਤਾ ਨੀ ਯਾਰ ਬਾਬਾ ਨਾ ਦੁਨੀਆਂ ਨੂੰ ਦੇਈ ਜਾਂਦਾ ਮੈਨੂੰ ਪਤਾ ਨੀ ਕਿਉਂ ਨੀ ਦਿੰਦਾ ਮੈਂ ਪਤਾ ਨੀ ਕੀ ਬਾਬੇ ਦੇ ਮਾਂ ਮਾਰੇ ਭਾਈ ਤੋ ਗੁਰੂ ਪਿਆਰਿਓ ਖਿਮਾ ਕਰ ਦੇਣਾ ਮੈਂ ਤੇਰਾ ਦੇਸੀ ਭਾਸ਼ਾ ਬੋਲ ਦਿੰਦਾ ਖਿਮਾ ਕਰ ਦੇਣਾ ਤੋ ਆਓ ਗੁਰੂ ਪਿਆਰਿਓ ਸਾਰੀ ਸੰਗਤ ਜਰਾ ਮਿਲ ਜੋੜ
बाबे नानक दे चरना अच्छा दास बाबा नानक भाई जेड़ी ड्यूटी तुसी लाई सी बाबा मरदाना जी होर जिन्हां ने तुहाडा पल्ला फड़ लिया गफे लै गए साडी भी लाओ भी ड्यूटी जरा आओ करी अरदास सारी संगत जरा कोई रस्ना वांझी ना रहे वो सतगुर दया करे दया करे सुख दाता सतगुर दया करे दया करे सुख दाता हम अपन पाली हम लव अपन पाली लो गुरु कह रहे हो करिए बेनती और जिदी बेनती कबूल ले गया गब्बा इन्नी गल है गुरु कह रहे हो तो बेनती सारे की कबूल हो जानी है पर मन नू टिका के मन नू मन बड़ा शैतान है एक मिनट चाहते दूजे मिनट अमेरिका होता है और दूजे मिनट ऑस्ट्रेलिया चौथे मिनट बेरे थे टकाई है मंजर टका सारी संगत हो सतगुर दया करे दया करे सुख दाता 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 अपन दया करे सुख दाता
सतगुर सेव खरच हर बाग जानु आज के काली नाम हमारे पूजा दे नाम हमारे गुरु की से नाम हमारे पूजा दे नाम हमारे गुरु की से कर बनवाली जन्ना
नानक संगत साध हर मेलो हम साजना पगदाली नानक संगत साध हर मेलो हम साजना पगराली हम साजना पगराली हम साजना पगराली हम लावे अपन पाली हम लावे अपन हम लावे ਗੁਰੂ ਪਿਆਰੇ ਹੋ ਮਹਾਂਪੁਰਸ਼ਾਂ ਦੇ ਦੀਵਾਨ ਸੁਣੇ ਹੋਣੇ ਆਪ ਜੀ ਆਉਂਦੇ ਮਹਾਂਪੁਰਸ਼ ਕਹਿੰਦੇ ਹੁੰਦੇ ਜਦੋਂ ਸੰਗਤਾਂ ਨੀ ਨਾ ਬੋਲਦੀਆਂ ਉਹ ਸਿੱਧੀਆਂ ਧਾਰਨਾ ਫੈਲਾਉਂਦੇ ਆ ਫਿਰ ਸੰਗਤਾਂ ਬੜੀਆਂ ਗੱਜ ਕੇ ਬੋਲਦੀਆਂ ਨੇ ਲਓ ਗੁਰੂ ਪਿਆਰਿਓ ਸਾਊਂਡ ਦਾ ਆਨੰਦ ਬਣ ਜਾਂਦਾ ਗੁਰੂ ਪਿਆਰਿਓ ਇਉਂ ਲੱਗ ਰਿਹਾ ਜਿਵੇਂ ਬੰਬੇ ਦੇ ਕਿਸੇ ਸਟੂਡੀਓ 'ਚ ਵੈਸੇ ਅਸੀਂ ਰਿਕਾਰਡਿੰਗ ਕਰਾ ਰਹੇ ਹੋਈਏ ਨਾ ਉੱਦਾਂ ਦੀ ਸਾਊਂਡ ਹੈ ਬਹੁਤ ਵਧੀਆ ਸਾਊਂਡ ਹੈ ਭਾਈ ਤੁਹਾਡੀ ਬਾਬੇ ਨਾਨਕ ਦੀ ਬੜੀ ਬਖਸ਼ਿਸ਼ ਹੈ ਤੁਹਾਡੇ 'ਤੇ ਲਓ ਗੁਰੂ ਪਿਆਰਿਓ ਮੈਂ ਫਿਰ ਬੇਨਤੀ ਕਰਦਿਆਂ ਹਾਂ ਬਾਈ ਸੰਗਤ ਦੇ ਵਿੱਚ ਮੋਬਾਈਲ ਬੜੇ ਸੁਣੇ ਜਾ ਰਹੇ ਨੇ ਜੇ ਇੱਥੇ ਦਰਬਾਰ 'ਚ ਬੈਠੇ ਵੀ ਆਪਾਂ ਬਾਬੇ ਨਾਨਕ ਦੇ ਨਾਲ ਟਾਵਰ ਨਾਲ ਨਾ ਜੋੜ ਪਾਏ ਆਪਣਾ ਰਿੰਗ ਟੋਨ ਬਾਬੇ ਨਾਨਕ ਦੇ ਚਰਨਾਂ 'ਚ ਵਜਾਉਣ ਦੀ ਬਜਾਏ ਆਪਾਂ ਬੰਦਿਆਂ ਨਾਲ ਹੀ ਜੁੜਦੇ ਰਹੇ ਬੜਾ ਆਪਾਂ ਨੁਕਸਾਨ ਖਾਵਾਂਗੇ ਇੱਥੇ ਤਾਂ ਬਾਬੇ ਨਾਨਕ ਦੇ ਚਰਨਾਂ 'ਚ ਬੈਠ ਕੇ ਉਹੀ ਰਿੰਗ ਟੋਨ ਵਜਾਉਣੀ ਆਪਾਂ ਬਾਬੇ ਨਾਨਕ ਦੇ ਚਰਨਾਂ 'ਚ ਵੱਜਣ ਵਾਲੀ ਫਿਰ ਲਓ ਗੁਰੂ ਪਿਆਰੇ ਹੋ ਮੈਂ ਬੇਨਤੀ ਕਰ ਰਿਹਾ ਸੀ ਮਹਾਂਪੁਰਸ਼ ਸਿੱਧੀ ਧਾਰ ਨਾਲ ਆਉਂਦੇ ਨੇ ਆਪ ਜੀ ਕਹੋਗੇ ਵੀ ਤੁਸੀਂ ਅਖੰਡ ਕੀਰਤਨੀ ਆ ਭਾਈ ਸਿੱਧੀ ਧਾਰਨਾ ਕਿਹੜੀ ਲਾਉਣ ਲੱਗੇ ਹੋ ਪ੍ਰਵਾਨਿਤ ਜੋ ਅਕਾਲ ਤਖ਼ਤ ਸਾਹਿਬ ਤੋਂ ਪ੍ਰਵਾਨਿਤ ਹੋਏਗੀ ਕੋਈ ਕਿਸੇ ਕਿਸਮ ਦੀ ਬੇਅਦਬੀ ਨਹੀਂ ਤੁਕਾਂ ਤੋੜ ਮੋੜ ਕੇ ਇੱਧਰ ਉੱਧਰ ਲਾਉਣੀਆਂ ਐਸਾ ਕੁਛ ਨਹੀਂ ਹੋਏਗਾ ਜੋੜ ਮੋੜ ਕੇ ਬਾਣੀ ਉਹੀ ਪੜਾਂਗੇ ਉੱਦਾਂ ਜਿਵੇਂ ਉਹ ਮਹਾਂਪੁਰਸ਼ ਲਾਉਂਦੇ ਨੇ ਧਾਰਨਾਵਾਂ ਸੰਗਤਾਂ ਸੰਗਤੀ ਰੂਪ 'ਚ ਸਾਰੀ ਸੰਗਤ ਗੁਰੂ ਪਿਆਰਿਓ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ ਤਿੰਦ ਧੁੰਦ ਕਿੱਥੋਂ ਮਿਟੇਗੀ ਅੱਖਾਂ 'ਤੇ ਧੁੰਦ ਜਿਹੜੀ ਆਈ ਹੋਈ ਹੈ ਕਾਮ ਕ੍ਰੋਧ ਲੋਹ ਮੋਹ ਹੰਕਾਰ ਜੋਰ ਦਵੈਤ ਨਿੰਦਾ ਚੁਗਲੀ ਈਰਖਾ ਇਹ ਧੁੰਦ ਮਿਟ ਜਾਏਗੀ ਅਤੇ ਬਾਬਾ ਨਾਨਕ ਕਿੱਥੇ ਪ੍ਰਗਟ ਹੋਣਗੇ ਬਾਬਾ ਨਾਨਕ ਤਾਂ 550 ਸਾਲ ਪਹਿਲਾਂ ਪ੍ਰਗਟ ਹੋ ਚੁੱਕੇ ਅਤੇ ਕਸਰ ਕਿਹੜੀ ਹੈ ਬਾਕੀ ਇੱਥੇ ਪ੍ਰਗਟ ਹੋਣ ਦੀ ਇੱਥੇ ਕਦੋਂ ਪ੍ਰਗਟ ਹੋਣਗੇ ਆਹ ਭਾਂਡਾ ਬੜਾ ਮੈਲਾ ਹੈ ਬੜਾ ਗੰਦਾ ਭੈੜਾ ਹੈ ਕਦੇ ਦੇਖੀਏ ਨਾ ਮੈਂ ਆਪਣੇ ਭਾਂਡੇ ਨੂੰ ਦੇਖਦਾ ਮੈਨੂੰ ਘਿਣਾ ਆ ਜਾਂਦੀ ਹੈ ਸਾਰਾ ਦਿਨ ਈਰਖਾ ਕੋਈ ਰਾਗੀ ਜਿਹਦਾ 200 ਵੱਧ ਲਾ ਜੇ ਅੰਦਰ ਈਰਖਾ ਆਉਂਦੀ ਤੇ ਯਾਰ ਮੈਨੂੰ ਹੋ ਗਏ 50 ਸਾਲ ਕੀਰਤਨ ਕਰਦੇ ਨੂੰ ਇਹ ਦੇਖੋ 5-6 ਸਾਲ ਦਾ ਸੀ ਮੈਂ ਕੀਰਤਨ ਕਰਨ ਲੱਗ ਗਿਆ ਸੀ ਇਹ ਮੇਰੇ ਤੋਂ ਵਧੀਆ ਸੁਰ ਲਾ ਗਿਆ ਗੁਰੂ ਪਿਆਰਿਓ ਅੰਦਰ ਜਦੋਂ ਆਇਆ ਵੀ ਵਾਹ ਬਾਬਾ ਨਾਨਕ ਕਿਆ ਬਖਸ਼ਿਸ਼ ਹੈ ਤੇਰੀ ਕਿਆ ਬਖਸ਼ਿਸ਼ ਹੈ ਬਾਬੇ ਨਾਨਕ ਬਾਬੇ ਮਰਦਾਨੇ ਵਾਲੇ ਗੁਣ ਕਿੱਥੇ ਕਿੱਥੇ ਵੰਡੇ ਬਾਬਾ ਨਾਨਕ ਬਹੁਤ ਕਿਰਪਾ ਮੈਨੂੰ ਗੁਣ ਨਾ ਦੇ ਸਾਰੀ ਦੁਨੀਆਂ ਨੂੰ ਦੇ ਜਿੱਦਣ ਆਹ ਗੱਲ ਆ ਗਈ ਉਦਣ ਬਾਬਾ ਨਾਨਕ ਇੱਥੇ ਅੰਦਰ ਪ੍ਰਗਟ ਹੋਣਗੇ ਫਿਰ ਗੁਰੂ ਪਿਆਰਿਓ ਤਾਰੀ ਸੰਗਤ ਲਓ ਗੁਰੂ ਪਿਆਰਿਓ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ ਤੇ ਨਾਲ ਢੱਡ ਵੱਜੇਗੀ ਢੱਡ ਸਮਝਦੇ ਢੱਡ ਢਾਡੀ ਢੱਡ ਵਜਾਉਂਦਾ ਢਾਡੀ ਢੱਡ ਆਪ ਜੀ ਕਦੇ ਢਾਡੀਆਂ ਦਾ ਕੀਰਤਨ ਸੁਣਿਆ ਹੋਵੇ ਤਾਂ ਉਹਨਾਂ ਕੋਲ ਇੱਕ ਢੱਡ ਹੁੰਦੀ ਆ ਉਹ ਢੱਡ ਵਜਾਉਂਦੇ ਹੁੰਦੇ ਆ ਆਪ ਜੀ ਕਹੋਗੇ ਆਪਣੇ ਆਪ ਜੀਆਂ ਕੋਲ ਤਾਂ ਢੱਡ ਹੈ ਨਹੀਂ ਵੀ ਕਿੱਥੋਂ ਆਵਾਜ਼ ਆਏਗੀ ਲੋ ਗੁਰੂ ਪਿਆਰੇ ਬਾਬੇ ਨਾਨਕ ਦੀ ਬਖਸ਼ਿਸ਼ ਤਪਲੇ 'ਚ ਢੱਡ ਦੀ ਆਵਾਜ਼ ਆਏਗੀ ਸਾਰੀ ਸੰਗਤ ਜਰਾ ਗੱਜ ਕੇ ਸਭ ਨੇ ਗਾਉਣਾ ਗੁਰੂ ਪਿਆਰੇ ਸਾਰੀ ਸੰਗਤ ਜਰਾ ਵੋ ਪੂਜਾ ਆਸਣ ਥਾਪਣ ਸੋਆ ਜਿੱਥੇ ਬਾਬਾ ਪੈਰ ਧਰੇ ਇਹ ਪੂਜਾ ਆਸਣ ਥਾਪਣ ਸੋਆ ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ ਜਿੱਥੇ ਬਾਬਾ ਪੈਰ ਧਰੇ ਵੋ ਪੂਜਾ ਆਸਣ ਥਾਪਣ ਸੋਆ ਪੂਜਾ ਆਸਣ ਥਾਪਣ ਸੋਆ ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ
ਬਾਬਾ ਬਾਬਾ ਪੈਰ ਧਰੇ ਪੂਜਾ ਆਸਨ ਥਾਪਨ ਸੋਹਾ ਜਿੱਥੇ ਬਾਬਾ ਪੈਰ ਧਰੇ ਪੂਰਾ ਆਸਨ ਥਾਪਨ ਸਤਿਗੁਰੂ ਨਾਨਕ ਪ੍ਰਗਟਿਆ ਸਤਿਗੁਰੂ ਨਾਨਕ ਪ੍ਰਗਟਿਆ ਸਤਿਗੁਰੂ ਨਾਨਕ ਪ੍ਰਗਟਿਆ ਸਤਿਗੁਰੂ ਨਾਨਕ ਪ੍ਰਗਟਿਆ ਨਾਨਕ ਆਦਮ ਤੇ ਦੇਖੋ
बाबे तारे चार चक नौखंड पृथ्वी सच्चा टोआ गुरमुख कल विच प्रगट होआ घर घर अंदर धर्म सार। बाबा नानक कहंदे मेरे सिखां दे घरे सिख तो भाव जिहड़ा बाबा नानक दी सोच नूं अपने मन च वसाउंदा है। बाबा नानक दे सिख जिहड़े ने ना वह कोई भी हो सकदा, हिंदू मुस्लिम सिख ईसाई जैनी बोधी सब बाबा नानक दे सिख हो सकते हैं। बाबा नानक दी सोच नूं अपने जदों मन च वसा लैणा। मेरे सिख दे घर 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 अंदर धर्मसाल, मेरे सिख का घर ते गुरुद्वारा कोई अंतर नहीं। पर अज गुरु प्यारे अज साडे घरां च की है, मैं भी पिछे जो गल करांगे सारे अपने नाल ही है। कमरे कमरे च लगे LED टीवी, किन्नी देर उत्थों दरबार साहब तो कीर्तन आप सुनते हैं साढ़े बच्चे 5 मिनट 10 मिनट 15 मिनट अद्धा घंटा, मुड़ के की चलता उत्थे बॉम्बे फिल्म इंडस्ट्री के गंदे मंदे लच्चर गाने गुरु प्यारे अध रंगियां औरतों के नाश ਇਹ ਸਾਡੇ ਘਰਾਂ ਦਾ ਸ਼ਿਕਾਰ ਬਣੇ ਹੋਏ ਨੇ ਤੇ ਮਨਾ ਰਹੇ ਹਾਂ ਅਸੀਂ ਬਾਬੇ ਨਾਨਕ ਦਾ 550 ਸਾਲਾ। ਵਰਤਾਓ ਨੂਡਲ ਜੀ, ਵਰਤਾਓ ਮਨਚੂਰੀਅਨ, ਵਰਤਾਓ ਆਹ ਜੀ। ਬਾਬੇ ਨਾਨਕ ਨੇ ਸਾਦਾਪਣ ਅਸੀਂ ਭੁੱਲ ਗਏ, ਸਮੱਸਿਆ ਆ ਹੈ। ਬਾਬਾ ਨਾਨਕ ਨੇ ਹਰ ਚੀਜ਼ ਇਗਜ਼ਾਮਪਲ ਦੇ ਕੇ, ਮਲਕ ਭਾਗੋ ਨੂੰ ਨਕਾਰਤਾ ਵੀ ਤੇਰੇ ਪਕਵਾਨ ਮੈਨੂੰ ਨਹੀਂ ਚਾਹੀਦੇ ਹੋਏ, ਲੈ ਜਾ ਪਰੇ ਇਹਨਾਂ ਨੂੰ ਮੈਨੂੰ। ਭਾਈ ਲਾਲੋ ਦੇ ਜਿਹੜੇ ਸੁੱਕੀ ਰੋਟੀ ਹੈ ਨਾ, ਉਹ ਪਤਾ ਨਹੀਂ ਕੱਲ੍ਹ ਦੀ ਸੀ ਪਤਾ ਨਹੀਂ ਪਰਸੋਂ ਦੀ, ਉਹ ਮੈਨੂੰ ਚੰਗੀ ਲੱਗਦੀ ਹੈ। ਇਹ ਬਾਬਾ ਨਾਨਕ ਸਾਨੂੰ ਸਿਖਾ ਕੇ ਗਏ। ਪਰ ਅੱਜ ਸਾਡੇ ਲੰਗਰਾਂ 'ਚ ਹੀ ਗੁਰੂ ਪਿਆਰੇ ਸਾਦਾਪਣ ਖਤਮ। ਬਹੁਤ ਜਗ੍ਹਾ ਅਸੀਂ ਜਾਂਦੇ ਹਾਂ ਪ੍ਰੋਗਰਾਮ ਕਰਨ, ਪਹਿਲਾਂ ਤਾਂ ਪੰਗਤ ਹੀ ਚਲੇ ਗਈ ਥੱਲੇ ਬਿਠਾ ਕੇ ਨਾ, ਉਹ ਚਲੇ ਗਿਆ ਮੇਜ਼ ਕੁਰਸੀਆਂ 'ਤੇ ਬੈਠ ਕੇ। ਗੁਰੂ ਪਾਤਸ਼ਾਹ ਅਕਬਰ ਬਾਦਸ਼ਾਹ ਨੂੰ ਮਿਲਣ ਤੋਂ ਇਨਕਾਰੀ ਹੋ ਗਏ ਸੀ। ਕਿਉਂ? ਅਕਬਰ ਬਾਦਸ਼ਾਹ ਨੂੰ ਕਿਹਾ ਗਿਆ ਪਹਿਲਾਂ ਬੈਠ ਕੇ ਥੱਲੇ ਬੋਰੀ 'ਤੇ ਬੈਠ ਕੇ ਨਾ ਤੈਨੂੰ ਲੰਗਰ ਛਕਣਾ ਪਊਗਾ, ਫਿਰ ਪਾਤਸ਼ਾਹ ਦੇ ਦਰਸ਼ਨ ਕਰ ਪਾਏਗਾ। ਹੁਣ ਬਾਦਸ਼ਾਹ ਸੀ ਉਹ ਥੋੜ੍ਹਾ ਜਿਹਾ ਸੋਚਣ ਲੱਗ ਪਿਆ, ਕਹਿੰਦੇ ਇਹ ਸੋਚਣਾ ਤਾਂ ਬਾਹਰ ਜਾ ਕੇ ਸੋਚ, ਭਾਈ ਪਾਤਸ਼ਾਹ ਦੇ ਸਨਮੁੱਖ ਨਹੀਂ ਹੋ ਸਕਦਾ। ਫਿਰ ਉਹ ਟਾਟ ਅਤੇ ਬੋਰੀ 'ਤੇ ਬੈਠਿਆ, ਚੌਂਕੜਾ ਮਾਰ ਕੇ ਸਿਰ ਢੱਕ ਕੇ ਹੱਥ ਜੋੜ ਕੇ ਉਹਨੇ ਪਹਿਲਾਂ ਲੰਗਰ ਛਕਿਆ, ਫਿਰ ਜਾ ਕੇ ਗੁਰੂ ਪਾਤਸ਼ਾਹ ਦੇ ਸਨਮੁੱਖ ਹੋਇਆ। ਇਸ ਤੋਂ ਕੀ ਭਾਵ ਹੈ? ਜਦੋਂ ਵੀ ਅਸੀਂ ਗੁਰੂ ਦੇ ਦਰਬਾਰ 'ਚ ਆਉਣਾ, ਜੇ ਲੰਗਰ ਛਕਣਾ ਸਾਦਾ ਲੰਗਰ, ਨੀਚੇ ਪੰਗਤ 'ਚ ਬੈਠ ਕੇ ਫਿਰ ਗੁਰੂ ਪਾਤਸ਼ਾਹ ਸਾਨੂੰ ਦਰਸ਼ਨ ਬਖਸ਼ਣਗੇ। ਹਰ ਇੱਕ ਚੀਜ਼ ਇਗਜ਼ਾਮਪਲ ਹੈ ਸਾਡੇ ਲਈ। ਅਸੀਂ ਸਾਰੀਆਂ ਇਗਜ਼ਾਮਪਲਾਂ ਭੁੱਲ ਕੇ ਅੱਜ ਬਸ ਹੋਰ ਪਾਸੇ ਤੁਰ ਪਏ। ਗੁਰੂ ਪਿਆਰਿਓ, ਗੁਰੂ ਪਾਤਸ਼ਾਹ ਕਿਰਪਾ ਕਰਨ, ਕੋਈ ਗੱਲ ਨਹੀਂ। ਆਪਾਂ ਸਾਰੇ ਸਮਝਾਈ ਜਾਂਦੇ ਨੇ ਪਾਤਸ਼ਾਹ, ਜੋ ਵੀ ਦਾਸ ਵੀ ਬੋਲ ਰਿਹਾ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ ਸਮਝਦੇ। ਤਾਂ ਗੁਰੂ ਪਿਆਰਿਓ, ਸਾਰੀ ਸੰਗਤ ਜਰਾ ਹੁਣ ਗੱਜ ਕੇ ਫੇਰ ਆਪਾਂ ਬਾਬਾ ਨਾਨਕ ਨੇ ਐਸਾ ਚੱਕਰ ਫਿਰਾਇਆ ਨਾ, ਐਸਾ ਚੱਕਰ ਦੁਨੀਆ 'ਚ ਉਹ ਕੋਈ ਵੀ ਚੱਕਰ ਨੂੰ ਅਪਣਾ ਸਕਦਾ ਅਤੇ ਦੁੱਖਾਂ ਤੋਂ ਦੂਰ ਹੋ ਸਕਦਾ। ਕਿਹੜਾ ਚੱਕਰ ਹੈ? ਲਓ ਬਾਬਾ ਨਾਨਕ ਹੀ ਦੱਸਦੇ ਆ। ਪ੍ਰਬੰਧਕ ਵੀਰਾਂ ਨੂੰ ਬੇਨਤੀ, ਭਾਈ ਦੱਸ ਦਿਓ ਜਦੋਂ ਸਮਾਪਤੀ ਕਰਨੀ ਹੈ। ਜੇ ਸਾਡੇ ਕੋਲ ਟਾਈਮ ਹੋਵੇ ਨਾ, ਅਸੀਂ ਤਾਂ ਦੱਬੀ ਜਾਈਦਾ ਕੰਮ, ਫਿਰ ਉਦੋਂ ਹੀ ਪਤਾ ਲੱਗਦਾ। ਅਤੇ ਬਾਅਦ 'ਚੋਂ ਕਈ ਵਾਰੀ ਸ਼ਿਕਾਇਤ ਮਿਲਦੀ ਹੈ, ਭਾਈ ਸਾਹਿਬ ਜੀ ਟਾਈਮ ਦਾ ਤਾਂ ਤੁਸੀਂ ਧਿਆਨ ਰੱਖਦੇ ਨਹੀਂ। ਮੈਂ ਕਿਹਾ ਵੀ ਜਦੋਂ ਆਨੰਦ ਬਣਿਆ ਹੁੰਦਾ ਫਿਰ ਟਾਈਮ ਨਹੀਂ। ਹਾਂ, ਟਾਈਮ ਹੋਵੇ ਸਾਡੇ ਕੋਲ, ਜੇ ਹੋਵੇ ਵੀ ਹਾਂ 9 ਵਜੇ ਸਮਾਪਤੀ ਕਰਕੇ ਅੱਗੇ ਪ੍ਰੋਗਰਾਮ 'ਤੇ ਪਹੁੰਚਣਾ, ਫਿਰ ਚਿੰਤਾ ਹੁੰਦੀ ਹੈ। ਹੁਣ ਸਾਡਾ ਰਾਤ ਨੂੰ ਜਾ ਕੇ ਫਰੀਦਾਬਾਦ ਪ੍ਰੋਗਰਾਮ ਹੈ, ਕੋਈ ਚਿੰਤਾ ਵਾਲੀ ਗੱਲ ਨਹੀਂ। ਜਦੋਂ ਪ੍ਰਬੰਧਕ ਕਹਿਣਗੇ ਸਮਾਪਤੀ ਕਰ ਦਿਆਂਗੇ, ਭਾਈ ਅੱਜ ਵੱਜ ਕੇ ਆਪਾਂ ਸਾਰਿਆਂ ਨੇ ਬਾਬੇ ਨਾਨਕ ਦੇ ਗੁਣ ਗਾਉਣੇ ਨੇ, ਅਤੇ ਜਦੋਂ ਲੱਗ ਜੇ ਭੁੱਖ ਉਦੋਂ ਫਿਰ ਥੋੜ੍ਹੀ ਜਿਹੀ ਹੁੰਦਾ ਵੀ ਸਮਾਪਤੀ ਕਰਕੇ ਹਾਂ ਵੀ ਲੰਗਰ ਵੱਲ ਨੂੰ ਵੀ ਚਲੀਏ ਜਰਾ ਉਧਰ ਨੂੰ ਵੀ। ਲਓ ਗੁਰੂ ਪਿਆਰਿਓ, ਕਿਹੜਾ ਚੱਕਰ ਫਿਰਾਇਆ ਬਾਬੇ ਨਾਨਕ ਨੇ, ਆਪਾਂ ਵੀ ਫਿਰਾਈਏ। ਹਰ ਚੀਜ਼ ਜੋ ਬਾਬੇ ਨਾਨਕ ਨੇ ਕੀਤੀ ਸਾਨੂੰ ਦੱਸਤਾ ਵੀ ਤੁਸੀਂ ਵੀ ਕਰ ਸਕਦੇ ਹੋ। ਪਹਾੜ ਬਾਬੇ ਨਾਨਕ ਨੇ ਰੋਕਿਆ, ਸਾਨੂੰ ਵੀ ਦੱਸਤਾ ਵੀ ਤੁਸੀਂ ਵੀ ਰੋਕ ਸਕਦੇ ਹੋ। ਬਸ ਪਹਾੜ ਨੂੰ ਕਹਿਣਾ, ਪਹਾੜ ਖੜ ਜਾ ਤੂੰ, ਮੈਂ ਤੈਨੂੰ ਐਸਾ ਕੁਛ ਸੁਣਾਉਂ ਤੇਰੀ ਮਜਾਲ ਨਹੀਂ, ਤੂੰ ਥੱਲੇ ਆਏਗਾ। ਕਰੋ ਜਾਪ ਸ਼ੁਰੂ ਸਾਰੇ। ਵਾਹਿਗੁਰੂ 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 ਵਾਹਿਗੁਰੂ। ਆਪਣੇ ਪਹਾੜ ਵਰਗੀ ਮੁਸੀਬਤ ਆਪੇ ਹੀ ਖੜ ਜਾਏਗੀ, ਜਿੱਥੇ ਹੈ ਉੱਥੇ ਹੀ ਖੜ ਜਾਏਗੀ। ਔਰ ਜਾ ਕੇ ਸੈਂਕੜੇ ਸਾਲ ਬਾਅਦ ਵੀ ਦੇਖੋ, ਜੇ ਪੁੱਛੇ ਕਿਸੇ ਵੀ ਤੂੰ ਭਾਈ ਇੱਥੇ ਖੜੀ ਹੈ, ਭਾਈ ਮੈਨੂੰ ਤਾਂ ਰੋ ਕੇ ਬਾਬੇ ਨਾਨਕ ਦੇ ਕੁਛ ਸੇਵਕਾਂ ਨੇ ਆ ਕੇ ਨਾ, ਸਿੱਖਾਂ ਨੇ ਆ ਕੇ ਮੈਨੂੰ ਰੋਕਤਾ, ਨਾ ਮੈਂ ਹੁਣ ਅੱਗੇ ਨਾ ਮੈਂ ਪਿੱਛੇ, ਮੈਂ ਉੱਥੇ ਹੀ ਖੜੀ ਹਾਂ ਭਾਈ।
ਚੰਗੀ ਸਜ਼ਾ ਮਿਲ ਗਈ ਤੈਨੂੰ, ਕਹਿੰਦੇ ਤੇਰੀ ਸਜ਼ਾ ਹੁਣ ਬਾਬਾ ਨਾਨਕ ਹੀ ਭਾਈ ਛੱਡ ਸਕਦੇ ਆ। ਬਾਬੇ ਨਾਨਕ ਦੇ ਚਰਨਾਂ 'ਚ ਅਰਦਾਸ ਕਰ ਵੀ ਮੈਂ ਭਾਈ ਅੱਗੇ ਤੋਂ ਕਿਸੇ ਨੂੰ ਤੰਗ ਨਹੀਂ ਕਰੂੰਗੀ ਤਾਂ ਤੇਰਾ ਛੁਟਕਾਰਾ ਹੋਊਗਾ। ਕਿਹੜਾ ਚੱਕਰ ਫਿਰਾਇਆ ਆਹ ਵਾਲਾ, ਸਾਰੀ ਸੰਗਤ ਗੁਰੂ ਬਿਆਰਾ ਤੇਰਾ ਗੱਜ ਕੇ ਨਾ ਖੰਡ ਮੈਦਨੀ ਜੀਤੀ ਨਾ ਖੰਡ ਮੈਦਨੀ ਜੀਤੀ ਨਾ ਖੰਡ ਮੈਦਨੀ ਜੀਤੀ ਨਾ ਖੰਡ ਮੈਦਨੀ ਉਹ ਸਤਨਾ ਸਤਨਾ ਸਤਨਾਮ ਦਾ ਚੱਕਰ ਫਿਰਾਇਆ। ਲਓ ਗੁਰੂ ਪਿਆਰਿਓ ਉਹ ਚੱਕਰ ਇੱਥੇ ਹੀ ਫਿਰੇਗਾ ਹੁਣ, ਸਾਰੀ ਸੰਗਤ ਰਾ ਆਪਾਂ ਹੀ ਫਿਰਾਉਣਾ। ਬਾਬਾ ਨਾਨਕ ਤਾਂ ਸਾਨੂੰ ਦੇ ਗਏ, ਕਹਿੰਦੇ ਲਓ ਜਿੰਨਾ ਮਰਜ਼ੀ ਫਿਰਾਓ ਚੱਕਰ, ਉਹ ਜਿਵੇਂ ਮੁਸੀਬਤਾਂ ਨੂੰ ਰੋਕਿਆ ਤੁਸੀਂ ਵੀ ਰੋਕੋ। ਲਓ ਗੁਰੂ ਪਿਆਰਿਓ ਸਾਰੀ ਸੰਗਤ, ਕੋਈ ਰਸਤਾ ਵਾਂਝੀਂਦਾ ਰਾਏ ਜੀ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, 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 ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਸਤਨਾਮ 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 ਦਾ ਚੱਕਰ ਫਿਰਾਇਆ, ਸਤਨਾਮ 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 ਦਾ ਚੱਕਰ ਫਿਰਾਇਆ, ਸਤਨਾਮ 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 ਚੱਕਰ ਫਿਰਾਇਆ, ਸਤਨਾਮ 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 ਦਾ ਚੱਕਰ ਫਿਰਾਇਆ। ਉਹ ਕਰ ਭਗਤਾਂ ਚ ਨਿਵਾਇ ਮੱਕਾ ਮਦੀਨਾ ਸਭ ਨਿਭਾਇਆ, ਕਰ ਭਗਤਾਂ ਚ ਨਿਵਾਇ ਕੈ ਮੱਕਾ ਮਦੀਨਾ ਸਭ ਨਿਭਾਇਆ, ਸਤਿਗੁਰਦਾਸੀ ਮੰਡਲੀ ਖੱਟਰ ਖੱਟ ਦਰਸ਼ਨ ਪਖੰਡ ਜਣਾਇਆ, ਸਤਿਗੁਰਦਾਸੀ ਮੰਡਲੀ ਖੱਟ ਦਰਸ਼ਨ ਪਖੰਡ ਜਣਾਇਆ, ਸਤਨਾਮ ਦਾ ਚੱਕਰ ਫਿਰਾਇਆ, ਸਤਨਾਮ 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 ਦਾ ਚੱਕਰ ਫਿਰਾਇਆ, ਉਹ ਜਿੱਤ ਨਾ ਕੰਡ ਮੇਦਨੀ, ਜਿੱਤ ਨਾ ਕੰਡ ਮੇਦਨੀ, ਜਿੱਤ ਨਾ ਕੰਡ ਮੇਦਨੀ, ਜਿੱਤ ਨਾ ਕੰਡ ਮੇਦਨੀ, ਸਤਨਾਮ ਦਾ ਚੱਕਰ ਫਿਰਾਇਆ, ਸਤਨਾਮ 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 ਦਾ ਚੱਕਰ ਫਿਰਾਇਆ। ਹਿੰਦੂ ਮੁਸਲਮਾਨ ਨਿਵਾਇਆ,
ਅੱਜਕੱਲ ਛੋਟੇ ਛੋਟੇ ਬੱਚਿਆਂ ਲਈ ਵੀ ਬਾਬਾ ਨਾਨਕ ਦੀ ਮੈਂ ਸੁਣਾ ਜਾਣਾ ਲਓ ਗੁਰੂ ਪਿਆਰਿਓ ਦੋ ਚਾਰ ਮਿੰਟ ਦੀ ਗੱਲ ਉਸ ਤੋਂ ਬਾਅਦ ਆਪਾਂ ਫਿਰ ਕੀਰਤਨ ਆਪਾਂ ਕਰਾਂਗੇ ਜਦ ਤੱਕ ਪ੍ਰਬੰਧਕ ਵੀਰ ਕਹਿ ਦੇਵੇ ਸਮਾਪਤੀ ਕਰ ਦਿਓ ਭਾਈ ਫਿਰ ਬੇਨਤੀ ਵੀ ਇੱਧਰੋਂ ਨਾ ਕੁਛ ਆਵਾਜ਼ਾਂ ਫਿਰ ਆ ਰਹੀਆਂ ਆਪਾਂ ਇੱਧਰ ਆਪਣਾ ਕੰਮ ਆਰੰਭਿਆ ਇੱਧਰੋਂ ਉੱਧਰੋਂ ਵੀ ਚੱਲਦਾ ਪਿਆ ਕੰਮ ਅਕਸਰ ਹੁੰਦਾ ਗੁਰੂ ਪਿਆਰਿਓ ਜਿੱਥੇ ਗੁਰੂ ਦਾ ਕੀਰਤਨ ਹੁੰਦਾ ਨਾ ਉੱਥੇ ਕਲਯੁਗ ਦਾ ਵੀ ਪਹਿਰਾ ਪੂਰਾ ਹੁੰਦਾ ਕਲਯੁਗ ਕਹਿੰਦਾ ਵੀ ਜੇ ਕੀਰਤਨ ਚੱਲਦਾ ਰਿਹਾ ਨਾ ਇੱਦਾਂ ਹੀ ਸਾਡਾ ਤਾਂ ਕਰ ਦੇਣਗੇ ਨਾਸ ਭਾਈ ਬੇਕਾਰ ਕਹਿੰਦੇ ਸਾਡਾ ਤਾਂ ਨਾਸ ਹੋਜੂ ਭਾਈ ਜੇ ਇੱਦਾਂ ਹੀ ਕਿਤੇ ਕੀਰਤਨ ਚੱਲਦਾ ਰਿਹਾ ਉਹ ਰੁਕਾਵਟਾਂ ਪਾਉਣ ਦੀ ਕੋਸ਼ਿਸ਼ ਕਰਦੇ ਆ ਕਦੇ ਕਿਸੇ ਰੂਪ 'ਚ ਬੱਚੇ ਨਾ ਸਮਝਦੇ ਉਹਨਾਂ ਨੂੰ ਥੋੜ੍ਹੀ ਪਤਾ ਵਿਚਾਰਿਆ ਬੱਚਿਆਂ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਅਤੇ ਜੇ ਇੱਦਾਂ ਹੀ ਟਕਾ ਬਣ ਗਿਆ ਗੁਰੂ ਪਿਆਰਿਓ ਇੱਦਾਂ ਹੀ ਬਣ ਗਿਆ ਨਾ ਟਕਾ ਬੀਜ ਨਾਸ ਹੋ ਜਾਂਦਾ ਦੁੱਖ ਦਾ ਫਿਰ ਉਹ ਤਾਂ ਲੱਭਦਾ ਹੀ ਨਹੀਂ ਕਿਤੇ ਅੱਜ ਜਿੰਨੇ ਆਪਾਂ ਅੱਜ ਦਰਬਾਰ 'ਚ ਬੈਠੇ ਹਾਂ ਨਾ ਇੱਥੇ ਗੁਰੂ ਦਾ ਰੰਗ ਹੁਣ ਚੜਿਆ ਹੋਇਆ ਫਰਕ ਪਤਾ ਕੀ ਹੈ ਜਦੋਂ ਇੱਥੋਂ ਪੰਡਾਲ 'ਚੋਂ ਬਾਹਰ ਨਿਕਲਣਾ ਹੈ ਦੁਨੀਆਂ ਦਾ ਪੁੱਠਾ ਸਿੱਧਾ ਰੰਗ ਉਦੋਂ ਫਿਰ ਆਉਣ ਲੱਗਦਾ ਬਸ ਆਹ ਸਮੱਸਿਆ ਹੈ ਜੇ ਇਹੀ ਰੰਗ ਪੱਕਾ ਚੜਿਆ ਰਹੇਗਾ ਲਾਲ ਰੰਗ ਤਿਸਕੋ ਲਗਾ ਜਿਸ ਕੇ ਵਡਭਾਗਾ ਮੈਲਾ ਕਦੇ ਨਾ ਹੋਵੇ ਨਾ ਲਾਗੇ ਦਾਗਾ ਅਤੇ ਗੁਰੂ ਪਿਆਰਿਓ ਬਸ ਫਿਰ ਜੇ ਇਹੀ ਰੰਗ ਚੜਿਆ ਰਹਿ ਜਾਏ ਨਾ ਫਿਰ ਧੰਨ ਧੰਨ ਬਾਬਾ ਦੀਪ ਸਿੰਘ ਵਾਂਗੂ ਗੁਰੂ ਪਿਆਰੇ ਹੋ ਫਿਰ ਮੌਤ ਨੂੰ ਵੀ ਧੰਨ ਧੰਨ ਬਾਬਾ ਦੀਪ ਸਿੰਘ ਨੇ ਕਹਿਤਾ ਮੌਤ ਸੀਸ ਕੱਟਿਆ ਗਿਆ ਮੌਤ ਆ ਗਈ ਮੌਤ ਨੂੰ ਕਹਿਤਾ ਮੌਤ ਤੇਰਾ ਪਾਸੇ ਹੋ ਕੇ ਬਹਿ ਜਾ ਹਾਲੇ ਮੈਂ ਗੁਰੂ ਦੀ ਡਿਊਟੀ 'ਤੇ ਹਾਂ ਜੇ ਕਿਤੇ ਮੇਰੇ ਮੂਹਰੇ ਆ ਗਈ ਅਖੰਡਾ ਵੇਖਿਆ ਜੇ ਮੈਂ ਤੇਰਾ ਹੀ ਨੰਬਰ ਲਾ ਦੂੰ ਮੌਤ ਵੀ ਡਰ ਕੇ ਗੁਰੂ ਪਿਆਰਿਓ ਮੌਤ ਵੀ ਡਰ ਕੇ ਇੱਕ ਪਾਸੇ ਬਹਿ ਗਈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਮ ਦਾ ਇੱਕ ਜਕਾਰਾ ਛੱਡ ਦਿਓ ਜੀ ਸੰਗਤ ਜੀ ਲਓ ਗੁਰੂ ਪਿਆਰਿਓ ਹੱਥ ਉੱਤੇ ਕਰਕੇ ਜਕਾਰੇ ਲਾ ਰਹੇ ਨੇ ਆਪਾਂ ਬਾਅਦ ਚੋਂ ਜਕਾਰਿਆਂ ਦਾ ਵੀ ਕੀਰਤਨ ਕਰਨਾ ਪੰਜ ਜਕਾਰੇ ਕੀਰਤਨ ਦੇ ਰੂਪ 'ਚ ਗਜਾਉਣੇ ਨੇ ਇਹ ਰੀਝਾਂ ਵੀ ਪੂਰੀਆਂ ਹੋਣੀਆਂ ਲਓ ਮੈਂ ਬੱਚਿਆਂ ਦੀ ਗੱਲ ਕਰਨ ਲੱਗਿਆ ਸੀ ਗੁਰੂ ਪਿਆਰਿਓ ਜ਼ਰੂਰੀ ਹੋ ਗਿਆ ਮੇਰੇ ਸਾਥੀ ਵੈਸੇ ਕਹਿੰਦੇ ਹੁੰਦੇ ਵੀ ਨਿਰੋਲ ਕੀਰਤਨ ਸੁਣਾਇਆ ਕਰੋ ਪਰ ਮੈਨੂੰ ਦੇਖਦਾ ਜਦੋਂ ਮਾਹੌਲ ਵੇਖੀਦਾ ਨਾ ਛੋਟੇ ਛੋਟੇ ਬੱਚੇ ਵੀ ਸੁਣ ਲੈਣ ਭਾਈ ਲਓ ਗੁਰੂ ਪਿਆਰਿਓ ਪਿਛਲੇ ਦਿਨੀ ਨਾ ਸਾਡੇ ਲੁਧਿਆਣਾ ਵਿਖੇ ਇੱਕ ਕੈਂਪ ਲੱਗਾ ਸੀ ਸਿੱਖ ਮਿਸ਼ਨਰੀ ਕਾਲਜ ਦਾ ਉੱਥੇ ਕੈਂਪ ਦੇ ਵਿੱਚ ਸਵਾਲ ਪੁੱਛਿਆ ਗਿਆ ਕਿ ਪਾਕਿਸਤਾਨ ਦੇ ਸਾਬਕਾ ਰਾਸ਼ਟਰਪਤੀ ਅਯੂਬ ਖਾਨ ਜੋ ਇਸ ਦੁਨੀਆਂ 'ਚ ਹੁਣ ਨਹੀਂ ਹੈਗੇ ਉਹਨਾਂ ਦੀ ਕੋਠੀ 'ਚ ਕਿਹੜੀ ਗੁਰਬਾਣੀ ਉਹਨਾਂ ਦੇ ਕੋਠੀ 'ਚ ਕਿਹੜੀ ਬਾਣੀ ਲੈਮੀਨੇਸ਼ਨ ਕਰਕੇ ਉਹਨਾਂ ਨੇ ਲਗਾਈ ਹੋਈ ਹੈ ਬੜੇ ਹੈਰਾਨ ਵੀ ਹੈ ਅਯੂਬ ਖਾਨ ਤਾਂ ਇੱਕ ਮੁਸਲਿਮ ਆ ਭਾਈ ਉਹਨਾਂ ਦੀ ਕੋਠੀ 'ਚ ਬਾਣੀ ਉਹ ਹੁਣ ਵੀ ਲੱਗੀ ਹੋਈ ਹੈ ਕਰਾਚੀ 'ਚ ਉਹਨਾਂ ਦੀ ਕੋਠੀ ਹੈ ਆਪ ਇਸ ਦੁਨੀਆਂ 'ਚ ਨਹੀਂ ਹੈ ਬੜੇ ਹੈਰਾਨੀ ਹੋਈ ਵੀ ਸਵਾਲ ਸੀ ਉਹ ਕਿਹੜੇ ਪਾਤਸ਼ਾਹ ਦੀ ਬਾਣੀ ਹੈ ਅਤੇ ਕਿਹੜੀ ਬਾਣੀ ਹੈ
बड़े बच्चों ने जवाब दिता, किसी ने ठीक किसी ने गलत, तो जिन्हों नहीं पता सी मेरे अर्गे बढ़िया है भी एक ही हैरानी बड़ी हुई। लो गुरु प्यारे हो आप गल जो क्लीयर करा ना कि बाणी है कि पातशाह की है क्यों लगाई सारी गल क्लीयर हो जाएगी। अयूब खान जो 7 साल के सी ना छोटे बच्चे पाकिस्तान के एक स्कूल च पढ़िया करते थे तीजी चौथी के स्टूडेंट। हाँ बिल्कुल बच्चों जरूर सुनने वाली गल है सारे बच्चे मैं बेनती जरा बच्चे जरूर बेहते आने ना बच्चे जरूर सुनियो भाई बच्चों के सुन की गल है तुहाडे काम की गल है बच्चे तीजी चौथी के स्टूडेंट उदों टीचर थोड़ा बच्चों मारिया कुटिया करते सख्ती होंदी सी अजकल तो हम बच्चों घूर भी नहीं ना सकते उदो मारिया कुटिया करते। लो गुरु प्यारे हो एक दिन अयूब खान ने होमवर्क नहीं किया हो घर तो स्कूल वाल जा रहे हूँ बच्चे ध्यान न सुन लग पे भी हूँ साढ़े काम की गल आई भाई कोई होमवर्क आई हूँ ध्यान जरा होया बच्चों का घर तो स्कूल वाल जा रहे होमवर्क किया नहीं होया अंदर डर भी मास्टर ने कुटना ही बड़ा है पहला ही पीरियड उस मास्टर का और मास्टर भी ऐसा कदे एबसेंट नहीं होंगे हमेशा 5 मिनट पहले ही आके सीट से बैठा होंगे। घर तो स्कूल वालों जा रहे हैं डर जो जो स्कूल वालों जाते हैं मन च डर बधी जाता हो रंग पीड़ा पै रहा है। घर तो स्कूल के रस्ते च गुरद्वारा साहब रोड के उत्ते जिवें अपने गुरद्वारा साहब का दरवाजा है खुलता ना रोड के उत्ते इस तरह वो जो उतों के मूहरे से लंघे ना याद आया भी मेरे बजुर्ग दसते होंगे सी भी बाबा नानक ना सच्चे मन नाल बेनती करो पहाड़ वर्गी मुसीबत भी हाथ जोड़ हाथ नाल रोक देंगे ने अज आई फार्मूला बुलाने पे मास्टर ने तो कुटना है बाबे नानक के चरणों से अरदास करते हैं चल बाबा नानक बचा ले भाई। लो जी गुरुद्वारे के मूहरे खड़ के ड्यूटी सड़क जी अपनी जेब चो रुमाल कढ़िया सिर ते लिया जोड़े उतारे जराबा उतारियां लग गए अरदास कर सच्चे पातशाह कृपा करो अज मैनू गुट तो ही बचा लो। मास्टर ने कुटना बहुत है बाबा नानक करो कृपा बड़ी मुसीबत रोक दिओ अज मेरी मुसीबत रोक दिओ। गुरद्वार साहब के भाई साहब खड़े बच्चा छोटा जहा कि रंग पीला पिया कहे काका कहते की तू डरिया भाई केड़ी कुट तो डरना तू केड़ी अरदास कर रहा है बाबा जी होमवर्क नहीं किया होया मास्टर ने कुटना बहुत है बाबे नानक के चरणों च अरदास कर रहा मैं कुट तो बचा लो। भाई साहब कहते काका बड़ी सही जगह पहुंच गया भाई तू ला हूं तेन मास्टर तो नहीं कुट सकता बाबा जी पक्की गल कहते हाँ ल छोटे छोटे हाथ जोड़ के तू सही जगह अरदास कर दी मास्टर की ओरी मजाल नहीं हूं तेन तेरा जो डर है ना तेन डर पाया एलाज भी है मेरे को कहते जी बाई दसो बड़ा बड़ा जे तुम यह गल सची है ना मैं अज कुट नहीं पैनी मेरा डर भजना कहते मैं तेन ऐसा इलाज दसो जिंदगी फिर कद डरेगा नहीं मैं बाणी का ना पाठ करा कहते जी दसो कहते काका ऐ करा अपने बैग चो ना स्कूल बैग है कापी कढ पेंसिल कढ मैं लिखाउना लिख और एदा जाप करया कर कदे डर नहीं लगू तेनू लिखाओ लिखाती। लो जी बूट जराबा पाइया चल पे स्कूल वाल नू कापी तो पढ़ते जाते हो बाणी पढ़ते जाते ने जिहड़ी बाबा जी ने लिखाई है केड़ी बाणी पढ़ते ने सारे ने पढ़ दिया भाई गुरु गुरु प्यारे हो अयूब खान जी कापी तो पढ़ते जाते ने पढ़ते जाते ने एक ओंकार सतनाम करता पुरख निर्भव निर्वैर अकाल मूरत अजूनी सैभं गुर प्रसाद एक ओंकार सतनाम करता पुरख निर्भव निर्वैर अकाल मूरत अजूनी सैभं गुर प्रसाद एक ओंकार सतनाम करता पुरख निर्भव निर्वैर अकाल मूरत अजूनी सैभं एक ओंकार सतनाम करता पुरख निर्भव निर्वैर अकाल मूरत अजूनी सैभं गुर प्रसाद। लो 5-7 बारी 10 बारी 15 बारी बाणी पढ़ी याद होगी कापी भाई बैग च जवानी पाठ करते जा रहे स्कूल च पहुंच गए पता सी भी मास्टर तो ना घरों वेला ही है आके पहले ही 10 मिनट बह जाता है पर उधर करिश्मा ऐसा होया मास्टर जी नहीं आया हैरान बड़ी भी है हद हो गई अज मास्टर जी नहीं पहुंचे बह गए अयूब खान बह गए टाट होंगे सी उन्होंने कहे डेस्क वगैरह कोई टेबल थोड़ी होंगे बह गए टाट भी कहू बोरिया होंगे सी फटिया पुरानी उत्ते बह गए ध्यान दरवाजे वाल अंदरों पाठ
एक ओंकार सतनाम करता पुरख निर्भव निर्वैर अकाल मूरत अजूनी साहब अंगुर प्रसाद ध्यान दरबार जी मतलब पांच सात मिनट बीत गए पीरियड शुरू हो गया पांच सात मिनट बीत गए मास्टर जी नहीं आए बड़ा अचंबा भी जेड़ा दस मिनट पहला आके बैठा थी अज पांच मिनट लंघ गए दस मिनट होर लंघ गए गुरु प्यारो मास्टर जी हाले भी नहीं आए एक ओंकार सतनाम करता पुरख निर्भव निर्वैर अकाल मूरत अजूनी साहब अंगुर प्रसाद अंदर आस बन गई भी जे कि पंद्रह भी मिनट होर लंघ जाना भी मिनट बस आप बच गया पीरियड खत्म हो जाना है दूजे टीचर की ड्यूटी आ जानी आप बच गए निगाह दरवाजे से एक ओंकार सतनाम करता पुरख निर्भव निर्वैर अकाल मूरत अजूनी साहब अंगुर प्रसाद लो गुरु प्यारे दस मिनट होर लंघे मास्टर जी तो नहीं आए चपसी आ गया पीएन आ गया आके स्नेहा देता भी मास्टर जी घरों तक चले सी रास्ते च उन्हां दा छोटा जिहा एक्सीडेंट हो गया हुण दो तीन दिन स्कूल नहीं आ पाणगे मैं बच्चों नूं बेनती करदा इस गल नूं दूजे पासे नहीं लै जाणा भी भाई साहब बड़ा वधिया तरीका दस के अंकल जी नाल बड़ा वधिया हुण होमवर्क करन दी कोई लोड़ नहीं बस पंज करो मूल मंत्र दे पाठ जिहड़ा टीचर साडी कापी चैक करन आया करेगा उहदी लत्त बांह टुट्टिया करेगी इस पासे नहीं लैके जाना उस पासे लैके जाना जिस पासे अयूब खान लैके गए अयूब खान नूं पता लगा अयूब खान नूं पता लग्या भी मास्टर जी दे सट बजी घर पहुंच गए मास्टर जी छुट्टी होई घर पहुंच गए मास्टर जी बेचारे अपना पैर बन के पए मंजे ते मास्टर जी खिमा करना आ तुहाडी इस हालत दा जिम्मेवार मैं है काका तू किवें तू तो हम स्कूल च बैठा सट लगी मेरे सड़क च कानू मास्टर जी मैं होमवर्क नहीं सी कीता बाबे नानक दे चरण कीती अरदास बाबे नानक ने तुहाडी आ हालत करके तुहानू इत्थे पाता कहिंदा टीचर भाई अयूब खान भाई तू कसूरवार नहीं दरअसल बहुत होनहार बच्चा है आ हुण मूल मंत्र का पाठ बाणी ते तेरा भरोसा भरोसा जान ना दई अरदास ते कदे भरोसा जान ना दई मेहनत करी हमेशा बाबे नानक दा ध्यान रखी जिंदगी च कुछ ना कुछ जरूर बनेगा ओ अयूब खान ने मेहनत कीती बाबे नानक दा नाम लिया पाकिस्तान दे राष्ट्रपति बन गए और अपनी मुल्क लई जदों भी कोई फैसला लिया भरी सभा च बैठे हुए जोड़े उतारियां उतारे अपने जोड़े उतारे जराबां उतारियां हथ पैर जल नाल सुचे कीते सिर ते रुमाल रखिया सारी बैठक दे विच खड़े होके जपिया एक ओंकार सतनाम करता पुरख निर्भव निर्वैर अकाल मूरत अजूनी साहिब अंगुर अज भी वो बाणी उन्हां दे घर विच लगी हुई है आपां सब ने भरोसा रखना है गुरु प्यारे तो फुलां दी वरखा हुण आपां करनी है उस तो पहला जब तक सारी संगत नूं फुल वरत जाण ते गुरु प्यारे फुलां दी वरखा करनी है नाल आपां शब्द बणांगे अमृत वरखा साच नाम की अमृत वरखा ते गुरु प्यारे उस तो बाद पंज जकारे दी गूंजां के जावांगे फिर आपां करांगे समाप्ति सारी संगत आओ हुण इक शब्द दे विच आपां साडे गुरु पातशाह किदां दे होण किहड़े गुरु दा पल्ला फड़ीए जे कि किसी गलत गुरु का पला फड़ लिया ना आ पिछे जो कई लोगों ने फड़ लिया गलत गुरु का पला छे करोड़ लोग कहते किसी गलत गुरु का पला फड़ लिया छे करोड़ कहते ना अज उन्हों का गुरु आप जेल च बैठा है वह बेचारे वे लॉकट लूट ला के नालियां सीटते फिरते भी हूँ की फायदा भाई ये जोड़ा समा गालना से तो गा लिया ना पता बाद चो लगा भी ये गुरु नहीं ये दुष्ट साड़ी धियां भैन की इज्जतों का लुटेरा से गुरु ये गलत गुरु की चोण है असं गुरु जो गलत लभ लें गुरु साडा किदां दा होवे ऐदां दा गुरु कहो जिवें गुरु पातशाह दा आप मुकत मोहे तर आप मुकत मोहे तर ऐसे कुर को पल पल जाए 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 ऐसे कुर को पल पल जाए
आप मुकद्दम है तारे, आप मुकद्दम है तारे, आप मुकद्दम है तारे, आप मुकद्दम है तारे। ऐसे गुर को बल बल जाए, ऐसे गुर को बल बल जाए, ऐसे गुर को बल बल जाए, ऐसे गुर को बल बल जाए। नमस्कार कवन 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 कुन कही कवन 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 कुन कही अंत नहीं कछपा वो लाख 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 कई कोर वो है ऐसो लाख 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 कई कोर वो है सो बिचार पिसम पिसम ही पई है लाल लाल नंगर विषम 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 ही पई है लाल गुलाल रंगार कहो नानक संतन रस आई है वो चाकुंदा मुस्कर कहो नानक संतन रस आई है जो चाकुंदा मुस्कर कहो नानक संतन रस आई है संतन रस संतन रस आई संतन रस आई है संतन रस आई है संतन रस आई है कैसा रस है पहाड़ आ रहे हैं आजा आजा भाई आजा तेरे अगे मैं बहुत देखे आजा ओ पहाड़ तू मेरा कुछ नहीं बिगाड़ता क्योंकि मेरे को पता की कहो नानक संतन रस आई है जो चाकुंदा मुस्कर कहो नानक संतन रस आई है जो चाकुंदा मुस्कर संतन रस आई है रस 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 वाहेगुरु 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 मेरे ख्याल फुल सारे को आ गए लो गुरु प्यारे हो लगता भी सारे को फुल आ गए ने वर्खा करनी वर्खा पातशाह उत्ते करनी एक दूजे के दली सट देने ये ध्यान रखना है पातशाह उत्ते जाके अपना फुल सटने ने ते हुण प्रबंधक वीर भाई किदां पातशाह तक तुसी फुल पहुंचाओगे बारी बारी उठ के अपने बारी बारी ਪਹਿਲਾਂ ਅੱਗੋਂ ਇਕਦਮ ਇੱਥੇ ਹੱਲਾ ਨਹੀਂ ਬਚਾ ਦੇਣਾ ਆਪਾਂ ਹੌਲੀ ਹੌਲੀ ਉੱਠ ਕੇ ਪਾਤਸ਼ਾਹ ਦੇ ਉੱਤੇ ਫੁੱਲ ਆਪਾਂ ਵਰਖਾ ਕਰਕੇ ਵਾਪਸ ਆਪਣੇ ਸਥਾਨਾਂ ਤੇ ਆ ਜਾਣਾ ਹੈ ਅੱਜ ਬਾਬੇ ਨਾਨਕ ਨੂੰ ਅਸੀਂ ਕਹਿਣਾ ਬਾਬਾ ਨਾਨਕ ਤੁਹਾਡੀ ਸੋਚ ਤੇ ਅਸੀਂ ਪਹਿਰਾ ਦਿੰਦੇ ਹਾਂ ਜਿਹੜੀ ਸਾਂਝੀ ਵਾਲਤਾ ਦੀ ਤੁਸੀਂ ਸੋਚ ਦੁਨੀਆਂ ਨੂੰ ਦਿੱਤੀ ਨਾ ਉਹ ਅਸੀਂ ਸਾਰੇ ਮੰਨਾਂਗੇ ਸਾਹਿਬ ਮੇਰਾ ਇੱਕੋ ਹੈ ਇੱਕੋ ਹੈ ਭਾਈ ਇੱਕੋ ਹੈ ਤੇ ਗੁਰੂ ਪਿਆਰਿਓ ਸਾਰੀ ਸੰਗਤ ਜਰਾ ਹੱਲਾ ਨਹੀਂ ਬਚਾਉਣਾ ਮੇਰੀ ਫਿਰ ਬੇਨਤੀ ਆ ਆਰਾਮ ਨਾਲ ਉੱਠ ਕੇ ਫੁੱਲਾਂ ਦੀ ਵਰਖਾ ਇੱਥੇ ਆਪਾਂ ਸ਼ਬਦ ਪੜਾਂਗੇ ਜਦੋਂ ਦਾਸ ਹੱਥ ਨਾਲ ਇਸ਼ਾਰਾ ਕਰਨਗੇ ਕਿ ਆਪ ਜੀ ਹੁਣ ਫੁੱਲ ਵਰਤਾਓ ਉਹ ਵਰਸਾਉਣਾ ਪਹਿਲਾਂ ਸਾਰੀ ਸੰਗਤ ਆਪਾਂ ਇਹ ਸ਼ਬਦ ਗਾਇਨ ਕਰੀਏ ਫੁੱਲਾਂ ਦੀ ਵਰਖਾ ਅੰਮ੍ਰਿਤ ਵਰਖਾ ਅੰਮ੍ਰਿਤ ਵਰਖਾ ਸਾਚ ਨਾਮ ਕੀ ਅੰਮ੍ਰਿਤ ਵਰਖਾ
ਕਈ ਕਹਿੰਦੇ ਹੁੰਦੇ ਵੀ ਭਾਈ ਫੁੱਲਾਂ ਦੀ ਵਰਖਾ ਹੋ ਰਹੀ ਹੈ, ਕੋਈ ਐਸਾ ਧਾਰਨਾ ਲਾ ਦਿਓ, ਆਪਾਂ ਗੀਤ ਨਹੀਂ ਗਾਉਣੇ ਗੁਰੂ ਪਿਆਰੇ। ਨਿਰੋਲ ਬਾਣੀ, ਬਾਬਾ ਨਾਨਕ ਸਾਨੂੰ ਬਾਣੀ ਨਾਲ ਜੋੜ ਕੇ ਗਏ। ਬਾਣੀ ਚ ਹਰ ਜਿਹੜਾ ਨਾ ਹਰ ਕੰਸੈਪਟ ਦੇ ਉੱਤੇ ਬਾਣੀ ਦੇ ਵਿੱਚ ਧੁਕਾ ਨੇ। ਲਓ ਜੇ ਫੁੱਲਾਂ ਦੀ ਵਰਖਾ ਕਰਨੀ ਹੈ, ਕੈਸੀ ਵਰਖਾ, ਲਓ ਬਾਬਾ ਨਾਨਕ ਹੀ ਦੱਸ ਦਿਓ ਸਾਰੀ ਸੰਗਤ। ਅੰਮ੍ਰਿਤ ਵਰਖਾ, ਅੰਮ੍ਰਿਤ ਵਰਖਾ, ਸਾਡਾ ਅੰਮ੍ਰਿਤ ਵਰਖਾ, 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 ਉਸੂ ਪਹਿਲ ਜਗ ਊਚ ਦੁਆਰ ਭਗਤ ਪਿਆਰੇ, ਜਗ ਊਚ ਦੁਆਰੇ ਤਾਂ ਮੈਂ ਮਹਿਲ ਵਾਰ ਭਗਤ ਪਿਆਰੇ, ਸਹਿਜ ਕਥਾ ਪ੍ਰਭ ਕੀ ਅਤ ਮੀਠੀ, ਮਿਲਨੇ ਕਾਹੂ ਨੇਤਰੋ ਡੀਠੀ, ਸਹਿਜ ਕਥਾ ਪ੍ਰਭ ਕੀ ਅਤ ਮੀਠੀ, ਮਿਲਨੇ ਕਾਹੂ ਨੇਤਰੋ ਡੀਠੀ, ਕੀਤ ਨਾਦ ਅਖਾਰੇ ਸੰਤਾ ਹਰ ਸੰਤ ਕਰੇ ਹਰ ਰੰਗਾ, ਗੀਤ ਨਾਦ ਅਖਾਰੇ ਚੰਗਾ ਊਹਾਂ ਸੰਤ ਕਰੇ ਹਰ ਰੰਗਾ, ਮਨ ਜੀਵਨ ਸੋਗ ਨਹਰ ਕਾ, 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 ਕੁਝ ਕਥਾ ਇਹ ਤੁਰਤ ਜਾਣੀ, ਨਾਨਕ ਬੋਲੇ ਹਰ ਹਰ ਪਾਣੀ, ਨਾਨਕ ਬੋਲੇ ਹਰ ਹਰ ਬਾਣੀ, ਅੰਮ੍ਰਿਤ ਵਰਖਾ, ਅੰਮ੍ਰਿਤ ਵਰਖਾ, ਸਾਡਾ ਅੰਮ੍ਰਿਤ ਵਰਖਾ, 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 ਸਾਡਾ ਨਾਮ ਕੀ ਅੰਮ੍ਰਿਤ ਵਰਖਾ, ਸਾਨਾਮ ਕੀ ਅੰਮ੍ਰਿਤ ਵਰਖਾ, ਵਰਖਾ ਵਾਹਿਗੁਰੂ, ਵਰਖਾ ਵਾਹਿਗੁਰੂ, ਵਰਖਾ ਵਾਹਿਗੁਰੂ, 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 ਆਪਣੀ ਆਪਣੀ ਜਗ੍ਹਾ ਫੇਰ ਲੈ ਲੈਣੀ ਭਾਈ, ਵਾਹਿਗੁਰੂ, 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 ਕੋਈ ਗੱਲ ਨਹੀਂ, ਬਹੁਤਾ ਪਿੱਛੇ ਨਹੀਂ ਜਾਣਾ, ਇੱਥੇ ਬੈਠ ਜਾਓ ਭਾਵੇਂ ਭਾਈ, ਵਾਹਿਗੁਰੂ, ਜਿਹੜੇ ਬੈਠ ਜਾਓ, ਕੋਈ ਗੱਲ ਨਹੀਂ, ਹੁਣ ਜੱਕਾ ਰਹੇ ਤੇ ਗੁੱਜਾ ਵਜਾਉਣੀ ਆਪਾਂ ਨੇ, ਵਾਹਿਗੁਰੂ ਭਾਈ, ਵਰਖਾ ਕਰਕੇ ਆਪਣੇ ਆਪਣੇ ਸਥਾਨ ਤੇ ਭਾਈ ਨੇੜੇ ਹੋ ਕੇ ਬੈਠਣਾ, ਤਾਂ ਵੀ ਕੋਈ ਗੱਲ ਨਹੀਂ, ਕੋਈ ਚਿੰਤਾ ਨਹੀਂ, ਬੈਠ ਜਾਓ ਭਾਈ, ਬੈਠ ਜਾਓ, ਹੁਣ ਆਪਾਂ ਜੱਕਾਰਿਆਂ ਦੀਆਂ ਗੂੰਜਾਂ ਵਜਾਉਣੀਆਂ, ਐਸੀਆਂ ਗੂੰਜਾਂ ਦੂਰ ਦੁਰਾਡੇ ਤੱਕ ਪਤਾ ਲੱਗ ਜੇ ਭਾਈ ਬਾਬੇ ਨਾਨਕ ਦਾ ਪੁਰਬ ਹੈ, ਬੜੀਆਂ ਜੱਕਾਰਿਆਂ ਦੀਆਂ ਗੂੰਜਾਂ, ਔਰ ਇਹ ਜੱਕਾਰਿਆਂ ਦੀਆਂ ਗੂੰਜਾਂ ਪਤਾ ਕਦੋਂ ਗੂੰਜਦੀਆਂ ਸੀ, ਜਦੋਂ ਸਿੰਘ ਚੜਾਈ ਕਰਦੇ ਸੀ ਨਾ ਦੁਸ਼ਮਣ ਤੇ, ਫਿਰ ਜੱਕਾਰਿਆਂ ਦੀਆਂ ਗੂੰਜਾਂ ਹੀ ਗੂੰਜਦੀਆਂ ਜਾਂਦੀਆਂ ਹੁੰਦੀਆਂ ਸੀ ਗੁਰੂ ਪਿਆਰੇ, ਓਦਾਂ ਦੀਆਂ ਗੂੰਜਾਂ ਆਪਾਂ ਵਜਾਉਣੀਆਂ, ਪੰਜ ਜੱਕਾਰਿਆਂ ਦੀਆਂ ਗੂੰਜਾਂ, ਕੋਈ ਰਸਤਾ ਵਾਂਝੀ ਨਾ ਰਹੇ ਜੀ, ਬਰਾਤ ਜਾਓ ਜੀ, ਆਪਣੀ ਆਪਣੀ ਜਗ੍ਹਾ ਸਾਰੇ ਜਰਾ, ਆਪੋ ਆਪਣੀ ਜਗ੍ਹਾ ਬਰਾਤ ਜਾਓ, ਬੇਨਤੀ ਲਓ ਗੁਰੂ ਪਿਆਰਿਓ, ਐਸੀਆਂ ਗੂੰਜਾਂ ਵਜਾਉਣੀਆਂ ਨਾ ਪਤਾ ਲੱਗੇ ਬਾਬੇ ਨਾਨਕ ਦਾ ਪੁਰਬ ਮਨਾ ਰਹੇ ਭਾਈ ਅਸੀਂ, ਬਾਬਾ ਨਾਨਕ ਅੰਦਰ ਪ੍ਰਗਟ ਹੋ ਗਏ ਸਾਡੇ, ਔਰ ਪ੍ਰਗਟ ਹੋ ਕੇ ਦੱਸ ਰਹੇ ਨੇ ਕਿ ਹੁਣ ਦੁੱਖਾਂ ਤਕਲੀਫਾਂ ਦਾ ਕੋਈ ਕੰਮ ਨਹੀਂ ਭਾਈ, ਇੱਥੇ ਸਭ ਭੱਜ ਗਏ, ਛੜਦੀ ਕਲਾ, ਹੁਣ
सारी संगत जरा गज के जिन्हां नूं बाबे नानक तो पहला दबिया जांदा सी कुचलिया जांदा सी सती सती दे रूप दे विच जिंदा ही सार दिता जांदा सी जिंदा ही जिस औरत दा पति मर जाए उन्हों उस अग च जिथे पति सड़दा होना उत्थे जिंदा सट देना वह बेचारी ने दर्द ना रोधी करलाउंदी जदों बाहर निकलने की कोशिश करनी उत्तों बट्टे मार मार के पत्थर मार मार के सिर भर देना बाबा नानक जे आवाज ना चकते भैणा जरूर जगारा छड़ दिओ भाई इस गल सुन के बाबा नानक जे आवाज ना चकते गुरु प्यारे अज भी उही होना सी जो हुण मैं तो कहा नहीं जांदा उही होना सी अज भी सती दी रस्म चलनी सी छड़ दिओ भैणा जरा बाबे नानक दे रूप नाल लो गुरु प्यारे लगदा हुण वीर भी आए जरा जोश दे विच लो एक कंपीटिशन गुरु प्यारे हुण जांदे आंदे मैं घर आ जाणा है पहला भैणा जकारा छड़न गियां सारियां भैणा एको टाइम जकारा जरा गज के छड़ दिओ भैणा जकारा लो हुण वीरां नूं बेनती है भाई तुसीं जकारा छड़ दिओ पर इन्ना ध्यान रखना इन्हां उत्ते ओह थापड़ा है गुरु नानक पातशाह दा अपने उत्ते भी है लो देखदे आं भाई कंपीटिशन दे विच कौन जिद्दा सारे वीर छड़ दिओ जकारा गुरु प्यारे तो मैच टाई हो गया बराबर हो गया एक बार फिर मौका पैना तुम जरा लो वीरो भाई गज पाओ हुण मौका इस तो बाद नहीं मिलना गज दिओ सारे वीर लो गुरु प्यारे जब मैनूं जज बनाया जाए ना बनाया की जाए मैं मल्लमली बनी गया भाई मैं जरा फैसला देने लगे ना अपनी मत अनुसार खेमा कर देना गुरु की हजूरी च बैठे हम अपनी मत अनुसार जेड़ा जित दा सिरा है वह भैणा वल जांदा जरा गज दे जकारा लो गुरु प्यारो भैणा जिन्हां नूं कुचलिया जांदा सी ना वह बाबे नानक दा थापड़ा लैके कित्थे पहुंच गए ना यह गल कह के मैं फिर आनंद साहब दा पाठ कर पढ़ देना माता भाग कौर जी गुरु गोबिंद सिंह महाराज के नाल जिन्हां ने जंगा लड़िया नाल हो गए देखो कित्थे सी कि जिंदा ही छाड़ दिता जाता जे पति है नहीं पत्नी की कोई वैल्यू नहीं नाल ही छाड़ दिओ भाई उन्हें पर दूजे पासे गुरु गोबिंद सिंह महाराज के नाल माई भागो कहते माता भाग कौर जी जिहड़ा तीर गुरु गोबिंद सिंह महाराज वल वध्या उस गुरु की बच्ची ने उस तीर नूं अपनी छाती ते लिया पहला भी तू मेरे कोल आ मेरे गुरु वाले के भाई जाएगा लो गुरु प्यारे हो मैं वो गल करके फिर मैं समाप्ति कर देनी है उस माता भाग कौर 15-20 दुष्टां ने घेर लिया
ਆ ਛੋਟੇ ਸਾਹਿਬਜ਼ਾਦੇ ਚਾਰ ਸਾਹਿਬਜ਼ਾਦੇ ਫਿਲਮ ਆਈ ਸੀ ਨਾ ਆਪਾਂ ਇਹ 'ਚ ਦੇਖਿਆ ਉਹ ਪੂਰੀ ਤਰ੍ਹਾਂ ਨਹੀਂ ਸੀ ਦਰਸਾ ਸਕਿਆ ਅਸਲ ਗੱਲ ਸੀ ਆਹ ਸੀਗੀ 15-20 ਦੁਸ਼ਟਾਂ ਨੇ ਘੇਰ ਲਿਆ ਉਸ ਕੱਲੀ ਮਾਤਾ ਨੂੰ ਅੱਗੋਂ ਸਵਾਲ ਕਰਦੇ ਆ ਸਿੰਘਣੀ ਹੈ ਗੋਬਿੰਦ ਸਿੰਘ ਕਿੱਥੇ ਮਾਤਾ ਭਾਗ ਕੌਰ ਕਹਿੰਦੀ ਉਹ ਦੁਸ਼ਟਾ ਕਿਉਂ ਮੈਥੋਂ ਆਪਣੀ ਮੌਤ ਦਾ ਪਤਾ ਭੁੱਲਿਆ ਤੂੰ ਕਿਉਂ ਤੇਰੀ ਮੌਤ ਆਈ ਹੈ ਲੈ ਤੂੰ ਤਮਾਸ਼ਾ ਵੇਖ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਂ ਤੂੰ ਜਰਾ ਸਨਮਾਨ ਨਾਲ ਨਹੀਂ ਨਾ ਲਿਆ ਮੈਂ ਤੈਨੂੰ ਦੱਸੂੰ ਜੇ ਜ਼ਿੰਦਾ ਮੇਰੇ ਹੱਥੋਂ ਬਚ ਗਿਆ ਤਾਂ ਪਾਤਸ਼ਾਹ ਦਾ ਨਾਂ ਲੈਣਾ ਕਿੱਦਾਂ ਮੈਂ ਤੈਨੂੰ ਦੱਸੂੰ ਲਓ ਗੁਰੂ ਪਿਆਰਿਓ ਉਸ ਮਾਂ ਦੀ ਧੀ ਨੇ ਫਿਰ ਕੱਢੀ ਸ੍ਰੀ ਸਾਹਿਬ ਤੇ ਗਜਾਇਆ ਜਕਾਰਾ ਤਾਂ ਗੁਰੂ ਪਿਆਰਿਓ ਕੱਢ ਕੇ ਸ੍ਰੀ ਸਾਹਿਬ ਲਾ ਹੋਈ ਜੰਗ ਸ਼ੁਰੂ ਉਹ ਦੁਸ਼ਟ ਦੀ ਕਿਸੇ ਦੀ ਲੱਤ ਕਿਸੇ ਦੀ ਬਾਂਹ ਕਿਸੇ ਦੀ ਖੋਪੜੀ ਐ ਹਵਾ ਜੁੜੀ ਆਵੇ ਉਸ ਮਾਂ ਦੀ ਧੀ ਨੇ ਉਹ ਬਚਾ ਲਿਆ ਜਿਹੜਾ ਪੁੱਛਦਾ ਸੀ ਨਾ ਵੀ ਗੋਬਿੰਦ ਸਿੰਘ ਕਿੱਥੇ ਉਹਨੂੰ ਥੋੜ੍ਹਾ ਬਚਾ ਲਿਆ ਉਹਦੇ ਜਰਾ ਮਾਰੀ ਵੀ ਤਾਂ ਹਲਕੀ ਸੱਟ ਮਾਰੀ ਵੀ ਤੂੰ ਜਿੰਦਾ ਰਹਿ ਜੇ ਸਾਰੇ ਨਿਬੜ ਗਏ ਉਹ ਆ ਗਿਆ ਇਕੱਲਾ ਰਹਿ ਗਿਆ ਆ ਬਈ ਹੁਣ ਆ ਗਿਆ ਉਹਦੇ ਛਾਤੀ 'ਤੇ ਰੱਖਿਆ ਪੈਰ ਉੱਠ ਕਹਿੰਦੇ ਖੜਾ ਹੋ ਜਾ ਹੋ ਖੜਾ ਖੜਾ ਹੋ ਗਿਆ ਹੁਣ ਮੈਂ ਤੈਨੂੰ ਦੱਸੂੰ ਕਿ ਪਾਤਸ਼ਾਹ ਦਾ ਨਾਮ ਕਿਵੇਂ ਲੈਣਾ ਮੇਰੇ ਮਗਰ ਬੋਲ ਬੋਲ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਓਦਾਂ ਹੀ ਬੋਲਿਆ ਹੋ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਲੈ ਹੁਣ ਤੈਨੂੰ ਮੈਂ ਮੌਤ ਦਊਂ ਜਾ ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਮ ਮਰਨ ਤੋਂ ਪਹਿਲਾਂ ਲਿਆ ਗੁਰੂ ਪਾਤਸ਼ਾਹ ਕਿਰਪਾ ਕਰਨ ਜ਼ਿੰਦਗੀ ਸ਼ਾਇਦ ਤੂੰ ਚੰਗਾ ਕੰਮ ਕੋਈ ਨਹੀਂ ਕੀਤਾ ਹੋਣਾ ਆਹ ਚੰਗਾ ਕੰਮ ਇੱਕ ਕਰ ਲਿਆ ਕਿ ਮਰਨ ਤੋਂ ਪਹਿਲਾਂ ਪਾਤਸ਼ਾਹ ਦਾ ਨਾਮ ਸਨਮਾਨ ਨਾਲ ਲੈ ਲਿਆ ਲੈ ਹੁਣ ਤੇਰੀ ਇੱਕੋ ਵਾਰ ਦੇ ਵਿੱਚ ਮੈਂ ਤੇਰਾ ਸਿਰ ਲਾ ਦੇਣਾ ਅਤੇ ਲੱਗਦਾ ਸਵਰਗਾਂ ਦੇ ਦਰਵਾਜ਼ੇ ਤੇਰੇ ਲਈ ਖੁੱਲ੍ਹੇ ਹੋਣਗੇ ਕਿਉਂਕਿ ਤੂੰ ਪਾਤਸ਼ਾਹ ਦਾ ਨਾਮ ਇੱਜ਼ਤ ਨਾਲ ਲੈ ਲਿਆ ਅਤੇ ਗੁਰੂ ਪਿਆਰਿਓ ਉਸ ਮਾਂ ਦੀ ਧੀ ਨੇ ਸ੍ਰੀ ਸਾਹਿਬ ਕੱਢ ਕੇ ਨਾ ਜਦੋਂ ਉੜਾਇਆ ਉਹਦਾ ਸਿਰ 20-25 ਗਜ ਦੂਰ ਜਾ ਕੇ ਉਹਦਾ ਸਿਰ ਗਿਰਿਆ ਤੇ ਆਪਣੇ ਘੋੜੇ ਤੇ ਸਵਾਰ ਹੁੰਦੀ ਉਹ ਮਾਤਾ ਭਾਵ ਕਰ ਫਿਰ ਗੱਜਦੀ ਹੈ ਇਹ ਸਭ ਕਿਰਪਾ ਉਸ ਗੁਰੂ ਨਾਨਕ ਪਾਤਸ਼ਾਹ ਦੀ ਗੁਰੂ ਪਿਆਰੇ ਨੂੰ ਇਹ ਭੈਣਾਂ ਨੂੰ ਸਥਾਨ ਦਵਾਇਆ ਭੈਣਾਂ ਨੂੰ ਮੈਂ ਹੁਣ ਬਈ ਗੱਲਾਂ ਚੋਂ ਗੱਲ ਨਿਕਲਿਆ ਦੀ ਜਾਂਦੇ ਹੁੰਦੇ ਇੱਕ ਬੇਨਤੀ ਹੋਰ ਮੈਂ ਕਰ ਦੇਣੀ ਹੈ ਸਤੀ ਦੀ ਰਸਮ ਦੀ ਗੱਲ ਕੀਤੀ ਹੈ ਨਾ ਸਤੀ ਦੀ ਕੋਈ ਜ਼ਮਾਨਾ ਸੀ ਪਤੀ ਮਰ ਜਾਂਦਾ ਸੀ ਸਤੀ ਕਰਦੇ ਸੀ ਉਹਨੂੰ ਅੱਜ ਕੱਲ੍ਹ ਇਹ ਮੌਕਾ ਭੈਣਾਂ ਨੇ ਆਪ ਹੀ ਸੰਭਾਲ ਲਿਆ ਪਤਾ ਲੱਗ ਜੇ ਸਹੀ ਵੀ ਕੁੱਖ ਦੇ ਵਿੱਚ ਧੀ ਹੈ ਪਹਿਲਾਂ ਹੀ ਨਿਬੇੜ ਦਿਓ ਕੰਮ ਨਾ ਉਹ ਧੀ ਜਨਮ ਲਵੇ ਨਾ ਉਹਦੇ ਵਿਆਹ ਦੀ ਨੌਬਤ ਆਵੇ ਨਾ ਕੋਈ ਸਤੀ ਵਾਲੀ ਨਾ ਆਵੇ ਪਹਿਲਾਂ ਹੀ ਕੰਮ ਨਿਬੇੜ ਦਿਓ ਪਹਿਲਾਂ ਹੀ ਮੈਂ ਸਿਰਫ ਇੰਨੀ ਗੱਲ ਕਹਿਣਾ ਚਾਹੁੰਦਾ ਜਿਹੜੀ ਮਾਂ ਪਤਾ ਲੱਗ ਗਿਆ ਮੇਰੀ ਕੁੱਖ 'ਚ ਧੀ ਹੈ ਡਾਕਟਰ ਕੋਲ ਜਾਂਦੀ ਹੋਏਗੀ ਨਾ ਉਹਨੂੰ ਮਰਵਾਉਣ ਲਈ ਧਿਆਨ ਨਾਲ ਦੁਨੀਆਂ ਦੇ ਸ਼ੋਰ ਸ਼ਰਾਬਿਆਂ ਤੋਂ ਆਪਣੇ ਕੰਨ ਹਟਾ ਕੇ ਧਿਆਨ ਨਾਲ ਸੁਣੇ ਉਹਦੀ ਧੀ ਉਹਨੂੰ ਪਤਾ ਕੀ ਬੇਨਤੀ ਕਰਦੀ ਹੋਏਗੀ ਮਾਂ ਪਤਾ ਨਹੀਂ ਕਿੰਨੇ ਕੁ ਜਨਮਾਂ ਤੋਂ ਬਾਅਦ ਕਿੰਨੀਆਂ ਕੁ ਜੂਨਾਂ ਤੋਂ ਬਾਅਦ ਮੈਨੂੰ ਮਨੁੱਖਾ ਜਨਮ ਮਿਲਣ ਲੱਗਾ ਹੋਣਾ ਤੇਰੀ ਕੁੱਖ ਤੋਂ ਜਨਮ ਲੈ ਕੇ ਮੈਂ ਦਰਸ਼ਨ ਕਰਨੇ ਸਾਹਿਬ ਸ਼੍ਰੀ ਦਰਬਾਰ ਸਾਹਿਬ ਦੇ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਿਬ ਸ਼੍ਰੀ ਹਜ਼ੂਰ ਸਾਹਿਬ ਦੇ ਮੈਂ ਦਰਸ਼ਨ ਕਰਨੇ ਹੈ ਉਸ ਖੂਨੀ ਕੰਧ ਦੇ ਜਿੱਥੇ ਮੇਰੇ ਵੀਰ ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਚਿਣੇ ਗਏ ਮੈਂ ਦਰਸ਼ਨ ਕਰਨੇ ਉਸ ਗੁਰਦੁਆਰਾ ਦੇ ਗੁਰਦੁਆਰਾ ਕਤਲਗੜ੍ਹ ਸਾਹਿਬ ਦੇ ਜਿੱਥੇ ਮੇਰੇ ਵੀਰ ਬਾਬਾ ਅਜੀਤ ਸਿੰਘ ਬਾਬਾ ਜੁਝਾਰ ਸਿੰਘ ਲੱਖਾਂ ਦੇ ਨਾਲ ਜੂਝਦੇ ਹੋਏ ਸ਼ਹੀਦ ਹੋ ਗਏ ਮੇਰੀ ਮਾਂ ਮੈਨੂੰ ਨਾ ਮਾਰੀ ਮੈਨੂੰ ਨਾ ਮਾਰੀ ਮੈਨੂੰ ਨਾ ਮਾਰੀ ਪਰ ਅੱਜ ਦੀ ਮਾਂ ਦੁਸ਼ਟ ਮਾਂ ਜਿਹੜੀ ਮਾਰਦੀ ਆਪਣੀ ਬੱਚੀ ਨੂੰ ਦੁਸ਼ਟ ਮਾਂ ਕਿਵੇਂ ਕਰ ਦੇਣਾ ਮੇਰੇ ਕੋਲ ਇਸ ਤੋਂ ਵੀ ਜ਼ਿਆਦਾ ਸਖਤ ਲੱਭ ਜਾਂਦੇ ਮੈਂ ਉਹ ਵੀ ਵਰਤਣੇ ਸੀਗੇ ਦੁਸ਼ਟ ਮਾਂ ਉਸ ਬੱਚੀ ਨੂੰ ਮਰਵਾ ਕੇ ਉਹਨੂੰ ਕਿਸੇ ਕੂੜੇ ਦੇ ਢੇਰ ਤੇ ਸਿੱਟ ਕੇ ਅਗਲੇ ਦਿਨ ਗੁਰੂ ਦੇ ਚਰਨਾਂ 'ਚ ਆਉਂਦੀ ਸੱਚੇ ਪਾਤਸ਼ਾਹ ਮੈਨੂੰ ਪੁੱਤਰ ਦੀ ਦਾਤ ਨਹੀਂ ਮੈਂ ਕਿਹਾ ਵੀ ਲੱਖ ਲਾਣਤ ਹੈ ਸੀ ਮਾਂ ਦੀ ਤਾਂ ਗੁਰੂ ਪਿਆਰਿਓ ਆਪਾਂ ਸਾਰੇ ਅੱਜ ਬਾਬੇ ਨਾਨਕ ਦਾ ਪੁਰਬ ਹੈ ਆਪਾਂ ਮਨਾ ਰਹੇ ਹਾਂ ਬਾਬੇ ਨਾਨਕ ਜਿਹੜਾ ਸੰਕਲਪ ਲਿਆ ਸੀ ਆਪਾਂ ਸਾਰੇ ਲਈ ਹੈ ਵਿਸ਼ੇਸ਼ ਤੌਰ 'ਤੇ ਭੈਣਾਂ ਜੇ ਕੋਈ ਲੱਗਦਾ ਕੋਈ ਐਸੀ ਮਾਂ ਆਪਣੀ ਬੱਚੇ ਨੂੰ ਕਤਲ ਕਰਾਉਣ ਦੀ ਸੋਚਦੀ ਉਹਨੂੰ ਸਮਝਾਓ ਕਹੋ ਵੀ ਤੈਨੂੰ ਅਸੀਂ ਭਾਈ ਇਕੱਠੇ ਹੋ ਕੇ ਖਰਚਾ ਵੀ ਦੇ ਦਿਆਂਗੇ ਪਰ ਬੱਚੇ ਨੂੰ ਨਾ ਮਾਰੀ ਕਿਤੇ ਅਪਰਾਧ ਕਰੀਏ ਆਪਾਂ ਸਾਰਿਆਂ ਨੇ ਰਲ ਕੇ ਜੇ ਇੱਕ ਇੱਕ ਬੱਚੀ ਵੀ ਇੱਕ ਪੁਰਬ 'ਤੇ ਬਚਾਉਣ ਲੱਗੇ ਨਾ ਆਪਣਾ ਸਫਲ ਹੈ ਗੁਰੂ ਪਿਆਰਿਓ ਗੁਰੂ ਪਾਤਸ਼ਾਹ ਕਿਰਪਾ ਕਰੇ ਤਾਂ ਮਾਹੌਲ ਥੋੜ੍ਹਾ ਜਿਹਾ ਐਸਾ ਬਣ ਜਾਂਦਾ ਕਈ ਵਾਰੀ ਪਿਆਰਿਓ ਤਾਂ ਇਹ ਇੱਕ ਅਟਲ ਸੱਚਾਈ ਹੈ ਅਤੇ ਬਹੁਤ ਬਹੁਤ ਧੰਨਵਾਦ ਬਾਈ ਸਤਿਕਾਰਯੋਗ ਬਾਬਾ ਜੀ ਦਾ
ਸਾਨੂੰ ਬੁਲਾਇਆ ਗੁਰੂ ਪਿਆਰਿਓ ਗੁਰੂ ਵਰਗੀਆਂ ਸੰਗਤਾਂ ਦੇ ਦਰਸ਼ਨ ਕਰਾਤੇ ਤੇ ਸਵੇਰ ਤੋਂ ਵਿਚਾਰੇ ਸਾਡੀ ਸੇਵਾ ਤੇ ਲੱਗੇ ਹੋਏ ਨੇ ਤੜਕੇ ਅੰਮ੍ਰਿਤ ਵੇਲੇ 4 ਵਜੇ ਅਸੀਂ ਪਹੁੰਚ ਗਏ ਦਰਵਾਜ਼ਾ ਖੋਲ ਸਾਨੂੰ ਕਮਰਿਆਂ 'ਚ ਬਿਠਾ ਬਹੁਤ ਬਖਸ਼ਿਸ਼ ਹੈ ਉਹਨਾਂ 'ਤੇ ਗੁਰੂ ਪਾਤਸ਼ਾਹ ਕਿਰਪਾ ਕਰੇ ਉਹਨਾਂ ਨੂੰ ਹੋਰ ਚੜ੍ਹਦੀਆਂ ਕਲਾਂ ਬਖਸ਼ਣ ਅਤੇ ਸਾਨੂੰ ਫਿਰ ਦੁਬਾਰਾ ਇਸ ਗੁਰੂ ਵਰਗੀਆਂ ਸੰਗਤਾਂ ਦੇ ਜਦੋਂ ਦਰਸ਼ਨ ਕਰਾਉਣ ਉਦੋਂ ਹੀ ਅਸੀਂ ਧੰਨਵਾਦੀ ਤੋਂ ਆਓ ਗੁਰੂ ਪਿਆਰੇ ਸਾਰੀ ਸੰਗਤ ਹੁਣ ਆਨੰਦ ਸਾਹਿਬ ਦਾ ਪਾਠ ਕਰੀਏ ਜੀ ਕੋਈ ਰਸਨਾ ਵਾਂਝੀ ਨਾ ਰਹੇ ਜੀ ਸਾਰੀ ਸੰਗਤ ਰਾਮ ਕਲੀ ਮਹਲਾ ਤੀਜਾ ਆਨੰਦ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਆਨੰਦ ਪਿਆ ਨਿਰਮਾਇ ਸਤਿਗੁਰੂ ਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।